नमस्कार सत श्री अकाल तुहाडा सब दा हैलो ग्लोबल पंजाब शो च वीकेंड तो बाद स्वागत है। अज आपां गल करांगे अकाली दल वल्लों बाहरले मुल्कां च अपनी छवि यानी इमेज नूं इंप्रूव करन दी कोशिश बारे। इस मसले ते असीं तुहाडे विचार भी जानने चाहांगे, पर उस तो पहलों मैं दस देवां कि तुसीं इस शो नूं नॉर्थ अमेरिका दे पैसिफिक टाइम मुताबिक शाम 5:30 बजे अते ईस्टर्न टाइम मुताबिक शामी 8:30 बजे मंडे तो फ्राइडे लाइव देख सकते हो। इस शो के कुछ रिपीट शो भी होंगे ने जदों तुसीं सिर्फ पुरानी रिकॉर्डिंग ही सुन सकते जे नवे सवाल जवाब नहीं कर सकते क्योंकि आपस दे विच असीं पैच नहीं होंगे। पुराने शो यूट्यूब ते उपलब्ध ने। जिहड़े असीं इस शो बारे सुझाव मंगे सन उस कॉन्टैक्सट दे विच टोरंटो तो हरबीर सिंह जो उत्थे यूनिवर्सिटी च पढ़ते हैं उन्होंने कहा है कि सानू कदी कदी उत्थों दे मसलियां बारे भी विचार चर्चा करनी चाहिए है। मसलन जिहड़ा कैनेडा दे स्कूलों च सैक्स एजुकेशन का विवाद छिड़िया होया है इस उपर एक बहस जरूर करो। हरबीर सिंह तुहाडा सुझाव सिर मत्थे, असीं उत्थों दे मसलियां ते भी जरूर गल करन दी कोशिश अगले दिनों दे विच करांगे। हुण अज दा मसला, जिवें तुहाडे चों बहुतियां नूं पता ही होवेगा कि इस वेले अकाली दल ते जिहड़े श्रोमणी गुरुद्वारा प्रबंधक कमेटी दियां कई टीमां नॉर्थ अमेरिका च इस वेले उत्थे आईयां होईयां वा। एक 3 मैंबरी टीम शनिवार को शिकागो पहुंची। इस टीम दे मैंबर ने जेल दे सैर सपाटा मंत्री सोन सिंह ठंडल, वाटर सप्लाई दे मंत्री सुरजीत सिंह रखड़ा ते राज्यसभा दे एमपी बलविंदर सिंह पूंदर। इस टीम नू भेजन दा मकसद है कि बाहर वसदे पंजाबियों दीयां दिक्कतां नू समझा जा सके अते उन्हां मुश्किलां दा कोई हल कढ़े जा सके। ये टीम उत्थे वक्रे वक्रे प्रोग्रामां च हिस्सा लऊगी। वापस आके अकाली दल हाईकमांड यानी सुखबीर सिंह बादल ते प्रकाश सिंह बादल नूं अपनी रिपोर्ट देवेगी। अज शाम नूं ये टीम कैलिफोर्निया उत्थों दे पंजाबियों नाल कैलिफोर्निया च उत्थों दे पंजाबियों नाल मिलेगी। मेरे ख्याल अज फ्रिजनो एरिया दे विच उन्हां दा एक शाम नूं फंक्शन है। इस तों पहलों मैंबर पार्लीमेंट प्रेम सिंह चंदू माजरा अते बीबी जोश ने भी लोगों नाल उत्थे मीटिंगा उस इलाके दे विच मीटिंगा कीतियां वा। इस तरह ही एक टीम जिहड़ी आ उह गुरद्वारा मैनेजमेंट कमेटी दिल्ली गुरद्वारा मैनेजमेंट कमेटी की टीम भी एक अमेरिका गई आ। इस टीम की अगवाई दिल्ली की गुरद्वारा कमेटी के प्रधान मनजीत सिंह जी के कर रहे हैं। उन्होंने नाल ने दिल्ली के सीनियर अकाली आगू मनजिंदर सिंह सिरसा। इस तरह ही कैनेडा वासी पंजाबियों नूं पंजाब नाल जोड़न दे मकसद नाल कैबिनेट मंत्री जथेदार तोता सिंह, डॉक्टर दलजीत सिंह चीमा, साबका मंत्री महेशिंदर सिंह गरेवाल अते विधायक प्रगट सिंह टोरंटो पहुँच रहे हैं। ये टीम टोरंटो दे इलाके दे विच अपनियां मीटिंगां करेगी। दूसरे पासे वैनकूवर जाण बारे उन्हां दा प्लैन है कि नहीं है इहदे बारे सानूं हाली जानकारी नहीं। किया जा रहा है कि उत्थे हर थां ते प्रेस वार्ता भी होगी तो उत्थों के जिहड़े अखबार आ टीवी चैनल आ ते उत्थों के जिहड़े रेडियो स्टेशनस आ उहनां दे विच भी ये सारे जिहड़े लीडर गए आ उत्थे या जा रहे आ वो रूबरू होणगे। शायद ये भी कोशिश है कि इन्हां टीमां दी विजिट तो बाद अकाली दल दे इन्हां मुल्कां दे विच जथेबंदक ढांचे का गठन भी मुड़ तो किया जाएगा। ये सब कुछ इस करके कि 2017 दीयां चोणां च NRI परिवार अते उहनां दे जिहड़े इत्थे इंडिया दे विच रिश्तेदार आ ਉਹ ਵੱਧ ਚੜ ਕੇ ਅਕਾਲੀ ਦਲ ਦਾ ਸਾਥ ਦੇਣ। ਅਕਾਲੀ ਦਲ ਨੂੰ ਖਾਸ ਕਰਕੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਇੱਕ ਫੀਲਿੰਗ ਹੈ ਕਿ ਬਾਹਰ ਵਸਦੇ ਪੰਜਾਬੀਆਂ 'ਚ ਸਰਕਾਰ ਦੇ ਖਿਲਾਫ ਗਲਤ ਪ੍ਰਚਾਰ ਕੀਤਾ ਜਾ ਰਿਹਾ। ਉਹਨਾਂ ਦਾ ਖਿਆਲ ਹੈ ਕਿ ਇਸ ਗਲਤ ਪ੍ਰਚਾਰ ਨੂੰ ਨਕਾਰਨ ਦੀ ਲੋੜ ਹੈ। ਇਸ ਮਕਸਦ ਨਾਲ ਅਕਾਲੀ ਦਲ ਦੇ ਵੱਖਰੇ ਵੱਖਰੇ ਲੀਡਰ ਖਾਸ ਕਰਕੇ ਸੁਖਬੀਰ ਸਿੰਘ ਬਾਦਲ, ਤੁਸੀਂ ਵੇਖਿਆ ਹੀ ਆ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਫੇਸਬੁੱਕ ਅਤੇ ਟਵਿੱਟਰ ਉੱਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਐਕਟਿਵ ਨੇ। ਇਹਨਾਂ ਸਾਰਿਆਂ ਦੀ ਕੋਸ਼ਿਸ਼ਾਂ ਦਾ ਕਿੰਨਾ ਕੁ ਫਾਇਦਾ ਹੋਵੇਗਾ, ਕੀ ਵਾਕਿਆ ਹੀ NRIs ਵਿੱਚ ਗਲਤ ਅਤੇ ਝੂਠਾ ਪ੍ਰਚਾਰ ਹੋ ਰਿਹਾ ਵਾ, ਇਸ ਮਸਲੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਜਾਣਨੇ ਚਾਹਾਂਗੇ। ਕੀ ਇਹਨਾਂ ਦੌਰਿਆਂ ਦਾ ਅਕਾਲੀ ਦਲ ਨੂੰ ਕੋਈ ਫਾਇਦਾ ਹੋਊ ਜਾਂ ਸਿਰਫ ਪੈਸੇ ਦੀ ਬਰਬਾਦੀ ਹੈ, ਇਸ 'ਤੇ ਅਸੀਂ ਤੁਹਾਡੇ ਵਿਚਾਰ ਵੀ ਜ਼ਰੂਰ ਜਾਣਨੇ ਚਾਹਾਂਗੇ। ਕੁਝ ਸੱਜਣ ਸਾਡੇ ਨਾਲ ਆਲਰੇਡੀ ਜੁੜ ਗਏ ਆ, ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਬਿਦਾ ਹਰਮੇਲ। ਹਾਂਜੀ ਹਾਂਜੀ ਹਰਮੇਲ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਤੁਹਾਡਾ ਵੀਕਐਂਡ ਕਿਦਾਂ ਦਾ ਰਿਹਾ? ਬਹੁਤ ਵਧੀਆ। ਤੁਹਾਡੀ ਸਿਹਤ ਕਿਵੇਂ ਰਹੀ? ਮੈਂ ਠੀਕ ਹੈ ਜੀ, ਮਿਹਰਬਾਨੀ। ਚਲੋ ਚੰਗਾ, ਤੰਦਰੁਸਤ ਰਹੋ। ਮਿਹਰਬਾਨੀ ਜੀ।
मैं ते थोड़ा आज दा प्रोग्राम देख रहा सीगा ते तुसी जी साफ ही कह देना सी कि पूरा ही पंजाब दा मंत्री मंडल दा एमएलए एमपी सारे इत्थे आ रहे हैं ते सारी गल एक मिनट जी मुक जानी सीगी ते ता कल्ले कल्ले ता जानी मेरा ता ख्याल नहीं उत्थे प्रकाश सिंह बादल तो अलावा कोई पिछे रह गया होगा बाकी जिहड़ा इन्हां दे आउण दा मकसद है वह बिल्कुल ही इन्हां दा पूरा नहीं होना क्योंकि लोग जदों इन्हां दे कोल जांदे आ ना पंजाब दे विच जो जिस तरह इत्थे दे लोकां नाल पेश आउंदे आ जिस तरह एनआरआई दे विच आ जां कोई जमीनां दा मामला आ ते उत्थों तां लोग मैनूं तां उम्मीद नहीं इन्हां नूं मूंह लाउणगे बाकी साडे इत्थे एमपी साहिब आए सीगे गुरद्वारा जूबा सिटी दे विच ते उन्हां दे दुआले उही 5-7 लोग आ अमीर आदमी जिहड़े कि चाहे सैक्रामेंटो होवे चाहे फ्रांसिस्को होवे जां कितें होर मतलब मतलब अपने लोगों के समर्थक आ दोस्त आ संबंधी उन्होंने ही आके मिलते उ हाँ जी बिल्कुल इन्होंने आम आदमी तो गले नहीं सुनते है एक हरमेल सिंह जी एक बड़ा इंट्रस्टिंग सुझाव आया एक सज्जन तो वह कहें जी भी इन्हों कहो भी जिमें बादल साहब इतने इंडिया के पंजाब संगत दर्शन करते हैं जे वाकई लोगों को मिलना चाहते हैं तो उत्थे संगत दर्शन करने की कोशिश कर देखो जी इन्हों के संगत दर्शन तक उत्थे है नहीं इन्होंने तो लुट दर्शन आ चाहे उत्थे कर लैन जा इत्थे कर लैन ये उन्होंने बंदियां विच घिरे आ जिहड़े इन्हां नूं आउंदे नूं झोले भर के फड़ा देंदे आ ते मौजां करके वापस चले जांदे इन्हें कुछ नहीं करना हैगा ते नाले एनआरआई जिहड़े इस मुल्क दे विच पढ़े लिखे लोग आ जिन्हां ने इत्थे दे सारे ला एंड ऑर्डर देखे आ वह तो इन्हां नूं वोट तो मेरा तो ख्याल नहीं इन्हां नूं वोट पाउण दे ते जीरो ते हारनगे जी इन्हां नूं वोट नहीं पाउणगे ये सूबेदार हरमेल सिंह दा ख्याल आ देखते हैं बाकी जिहड़े दर्शक है साडे उहनां दा की विचार है वह भी विचारधारना साझा करते हैं अगले जिहड़े कॉलर आ उहनां दी असीं कॉल लैंदे हां हैलो हैलो जी सत श्री अकाल संधू साहब मैं झूठी बोलदा जूबा सिटी तों हाँ जी झूठी जी जूबा सिटी दे विच मैं सुणिया मैं प्रेम सिंह चंदू माजरा जिहड़े एम पी आ उह थोड़े दिन पहलों गए सी हाँ जी अच्छा संधू साहब गल इस तरह आ हाँ हाँ ये जिन्ने मर्जी चक्कर लाई जाण देखो बाहर दे लोकी बहुत सियाने आ ओह समझदे आ वे जो इन्हां ने पंजाब दा नुकसान कर दिता सिखी दा कर दिता पंजाब दा वैसे हालत बहुत जिन्नी माड़ी लै आंदी आ ओहनूं पूरा करना बड़ा औखा आ दूजे पासे ओह केसीवाल दी गवर्नमेंट नूं देखदे आ थोड़े टाइम च किन्ना वधिया काम करदा पिया आ ते इहो जी चीजां देख के लोकी हुण मन बड़ा बैठे बाहर दे वी उहनी चेंज इत्थे लियाउणी पंजाब चो पंजाब नूं माड़ा नहीं वेखणा चाहुंदे पंजाब दा हाल माड़ा नहीं बिल्कुल सहन करदे पए इन्हां दे इत्थे आउण दा बिल्कुल कोई फायदा नहीं होणा लोक बाहर दे लोकी तकरीबन सारे आम पार्टी दे नाल है मेरे तां ख्याल आ बड़े मजे नाल आम पार्टी सरकार बननी आ ओहो ही पंजाब दा कुछ भला कर सकदी आ होर कुछ नहीं कर सकदा इन्हां दा पहले पंजाब दा सत्यानाश कर दित्ता इन्हां लोकां ने सर चूटी साहब जिहड़े हुण प्रेम सिंह चंदू माजरा जिवें यूबा सिटी आए सी तुहानूं उहनां नूं मिलण दा मौका लगा देखो जी भाई साहब पहली तां गल लोकी बहुते इंटरस्टड नहीं उहनां नूं पता मिलना उहनां नूं चाहीदा होंदा जिहड़े बंदे को पंजाब वास्ते सिक्की वास्ते को काम करदे होण ते थोड़े बहुते होंदे ही आ उन्होंने मिलना होंदा आ बाकी मेजोरिटी जिहड़ी आ वो मिलना पसंद नहीं करदी मेरे हिसाब नाल ओके सो बहुत ही जिहड़ी मेजोरिटी आ जिहड़े पंजाबी बाहर वसदे आ वो शायद इन्हां नूं मिलना पसंद नहीं करदे ये चूटी साहब का ख्याल आ देखदे आ बाकी दर्शकों का इस बारे की ख्याल है हैलो हैलो हाँ जी सत श्री अकाल जी सत श्री अकाल भाई साहब हाँ जी कुलवंत सिंह मैरीलैंड तो हाँ जी कुलवंत सिंह जी की हाल है तुहाडा ठीक ठाक जी हाँ जी असीं गल कर रहे हैं जी जिहड़े इस वेले अकाली दल दे लीडर अमेरिका ते कैनेडा पहुंचे आ तुहानूं लगदा वा उहनां दा कोई फायदा हो उत्थे आउण दा कि इस जिहड़ा उहनां दा विचार वटांदरा उत्थे एनआरआईज़ दे नाल कर रहे आ उहदे नाल एनआरआईज़ उहनां नाल जुड़नगे गल बड़ी तुहाडी इंटरस्टेड आ वी आ के जुड़नगे गल इस तरह जी कल मैं इन्हां दी मीटिंग अटेंड कीती आ जिथे तुसी उदों मैरीलैंड च मीटिंग करके गए सी शो करके गए सी हाँ जी ਤੇ ਉੱਥੇ ਚੰਦੂ ਮਾਜਰਾ ਜੀ ਤੇ ਮਨਜੀਤ ਜੇ ਕੇ ਮਨਜੀਤ ਸਰ ਮਨਿੰਦਰ ਸਰਸਾ ਐਂਡ ਅਵਤਾਰ ਸਿੰਘ ਹਿੱਤ ਆਏ ਸੀ ਅੱਛਾ ਜੀ
ਉੱਥੇ ਉਹਨਾਂ ਨੇ ਵਾਰੀ ਵਾਰੀ ਸਾਰੀ ਗੱਲ ਜਿਹੜੀ ਆ ਕੀਤੀ, ਆਪਣੀ ਸਰਕਾਰ ਆ ਕਰ ਰਹੀ ਆ ਕਰ ਰਹੀ ਆ, ਉਹਨਾਂ ਕੋਈ ਐਸਾ ਮਸਲਾ ਨਹੀਂ ਚੁੱਕਿਆ ਜਾਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਸਵਾਲ ਕਰੋ ਸਾਨੂੰ। ਅੱਛਾ, ਉਹ ਜਿਵੇਂ ਪਹਿਲੇ ਕਾਲਰ ਵੀਰ ਨੇ ਇਹ ਗੱਲ ਕਹੀ ਆ ਵੀ ਇਹ ਸੰਗਤ ਦਰਸ਼ਨ ਦੇ ਰੂਪ ਵਿੱਚ ਕਰਦੇ ਵੀ ਸਾਡੇ ਨਾਲ, ਸਾਨੂੰ ਦੱਸੋ ਤੁਹਾਨੂੰ ਕੀ ਤਕਲੀਫ ਆ। ਜੀ ਜੀ, ਫੇਰ ਤੇ ਕੋਈ ਗੱਲ ਉੱਥੇ ਕੀਤੀ ਜਾਂਦੀ, ਇਹਨਾਂ ਨੂੰ ਦੱਸਿਆ ਜਾਂਦਾ ਵੀ ਤੁਹਾਡੇ ਤੋਂ ਐਨ ਆਰ ਆਈ ਪਿੱਛੇ ਕਿਉਂ ਹਟ ਰਹੇ ਨੇ, ਉਹਦੇ ਕਾਰਨ ਕੀ ਨੇ, ਤੁਸੀਂ ਐਨ ਆਰ ਆਈ ਵਿੰਗ ਬਣਾਏ ਨੇ ਪੰਜਾਬ ਵਿੱਚ, ਉਹ ਕੀ ਇਹਨਾਂ ਦੇ ਮਸਲੇ ਹੱਲ ਕਰ ਰਹੇ ਨੇ, ਇਸ ਏਜੰਡੇ ਤੋਂ ਬਿਲਕੁਲ ਨਹੀਂ ਆਏ। ਸੋ ਉਹਦੇ ਨੇ ਕੀ ਕੀਤਾ ਉੱਥੇ, ਜਿਹੜਾ ਬਾਲਟੀਮੋਰ ਦੇ ਵਿੱਚ ਜਦੋਂ ਇਹ ਸਾਰੇ ਲੋਕ ਆਏ ਆ ਜਿਵੇਂ ਮਨਜੀਤ ਸਿੰਘ ਜੀ ਕੇ ਵਗੈਰਾ, ਅਤੇ ਉਹਨਾਂ ਨੇ ਤੁਹਾਨੂੰ ਲੈਕਚਰ ਦਿੱਤਾ ਅਤੇ ਉਸ ਤੋਂ ਬਾਅਦ ਚਾਹ ਪੀਣੇ ਪਾਣੀ ਪੀ ਕੇ ਅਤੇ ਘਰ ਚਲੇ ਗਏ? ਮੈਂ ਕਿਹਾ ਜੀ ਸਿਰਫ ਲੈਕਚਰ ਦਿੱਤਾ, ਸਰਕਾਰ ਆਹ ਕੀਤਾ ਵਾ ਅਤੇ ਆਹ ਗਾੜੀ ਕਰ ਰਹੀ ਆ, ਅਤੇ ਬੜੇ ਪੁਲ ਬੰਨੇ ਨੇ, 70 ਕੁ ਬੰਦਿਆਂ ਦੀ, 72 ਦੀ ਮੇਰਾ ਖਿਆਲ ਗਿਣਤੀ ਆ ਜਿੰਨੇ ਮੈਂ ਗਿਣੇ ਸੀ। ਅੱਛਾ, ਅਤੇ ਬੜੇ ਖੁਸ਼ ਗਏ ਨੇ ਉਹ, ਔਰ ਜਿਹੜੀ ਪਹਿਲੀ ਕਮੇਟੀ ਸੀ ਉਹ ਬੜੀ ਖੁਸ਼ ਸੀ ਭਾਈ ਇਹ ਸਾਡਾ ਸਫਲ ਜਿਹੜਾ ਵਾ ਹੈਗਾ ਮੀਟਿੰਗ ਅੱਜ ਦੀ ਬੜੀ ਸਫਲ ਹੋਈ ਆ, ਪਰ ਕੋਈ ਮਸਲਾ ਨਹੀਂ ਉਹਨਾਂ ਚੁੱਕਿਆ ਐਨ ਆਰ ਆਈ ਦਾ, ਐਂਡ ਉਹ ਕਿਸਾਨੀ ਦਾ ਜਿਹੜੇ ਲੋਕ ਭੁੱਖੇ ਮਰਨੇ ਜਿਹਨਾਂ ਦੀ ਫਸਲ ਨਹੀਂ ਚੁੱਕੀ ਜਾ। ਨਹੀਂ ਪਰ ਤੁਸੀਂ ਨਹੀਂ ਮਸਲੇ ਚੁੱਕੇ ਜਦੋਂ ਤੁਸੀਂ ਉੱਥੇ ਸੀਗੇ? ਮੈਂ ਕਿਹਾ ਜੀ ਫੇਰ ਉਹ ਖੱਲਰ ਪਾਉਣ ਵਾਲੀ ਗੱਲ ਹੋਈ, ਉਹ ਵਿਆਹ 'ਚ ਵੀਜ਼ਾ ਲੇਖਾ ਹੋ ਜਾਣਾ ਸੀ, ਇਹਨਾਂ ਆਖਣਾ ਪਹਿਲਾਂ ਸਾਡੀ ਸੁਣੋ ਸਾਡੇ ਕੋਲ ਟਾਈਮ ਹੈ ਨਹੀਂ ਗਾ, ਉਹਨਾਂ ਦੀ ਨੇਚਰ ਹੀ ਇਹ ਸੀ ਉਸ ਵੇਲੇ। ਓਕੇ, ਸੋ ਉਹ ਇੱਕ ਤਰਫਾ ਜੀ ਗੱਲਬਾਤ ਹੋਈ ਆ, ਇਨਫੈਕਟ ਇੱਕ ਤਰਫਾ ਲੈਕਚਰ ਹੀ ਦਿੱਤਾ ਉਹਨਾਂ ਨੇ, ਪ੍ਰੋਪਰ ਗੱਲਬਾਤ ਨਹੀਂ ਹੋ ਸਕੀ। ਬਹੁਤ ਬਹੁਤ ਮੇਰਾ ਖਿਆਲ ਕੁਲਵੰਤ ਸਿੰਘ ਜੀ ਕੋਈ ਉੱਥੇ ਜਾਂ ਕਿਤੇ ਹੋਰ ਕੋਈ ਵਾਕਿਆ ਵੀ ਹੋਇਆ, ਸ਼ਾਇਦ ਕੋਈ ਸਿੱਖਸ ਫੋਰ ਜਸਟਿਸ ਨਾਂ ਦੀ ਸੰਸਥਾ ਨੇ ਮਨਜੀਤ ਸਿੰਘ ਜੀ ਕੇ ਨੂੰ ਕੋਈ ਸਮਨ ਵੀ ਫੜਾਉਣ ਦੀ ਕੋਸ਼ਿਸ਼ ਕੀਤੀ ਆ, ਉੱਥੇ ਕੋਈ ਤਣਾਅ ਵੀ ਹੋਇਆ ਵਾ, ਇਹਦੇ ਬਾਰੇ ਪਤਾ ਤੁਹਾਨੂੰ? ਉਹ ਸਾਰੀ ਗੱਲ ਜੀ ਕੇ ਸਾਹਿਬ ਨੇ ਆਪ ਹੀ ਉੱਥੇ ਦੱਸੀ ਸੀ, ਆਹ ਕੀਤਾ ਵਾ, ਉਹ ਲੋਕ ਉਹ ਦੂਜੇ ਪੱਖ ਦੇ ਨੇ, ਉਹ ਗਰਮ ਦਲੀਏ ਨੇ, ਉਹ ਖਾਲਿਸਤਾਨੀ ਨੇ, ਉਹ ਸਾਡੇ ਬਾਦਲ ਸਾਹਿਬ ਦੀ ਸਰਕਾਰ ਨੂੰ ਉਹ ਮਤਲਬ ਮੇਰਾ ਵੀ ਚੰਗਾ ਨਹੀਂ ਚਾਹੁੰਦੇ, ਉਹ ਨਖੇੜਾ ਪਾਉਂਦੇ ਨੇ ਸਿੱਖ ਕੌਮ 'ਚ, ਇਸ ਤਰ੍ਹਾਂ ਦੇ ਐਰਾ ਵਗੈਰਾ ਗੱਲਾਂ ਕਰਕੇ ਉਹਨਾਂ ਨੇ ਕੋਈ ਲੋਕਾਂ ਦੇ ਮਸਲਿਆਂ ਦੀ, ਐਨ ਆਰ ਆਈ ਮਸਲਿਆਂ ਦੀ ਇੱਕ ਵੀ ਗੱਲ ਨਹੀਂ ਕੀੜੀ। ਓਕੇ ਓਕੇ, ਕੁਲਵੰਤ ਸਿੰਘ ਜੀ ਬਹੁਤ ਬਹੁਤ ਧੰਨਵਾਦ ਇਹ ਜਾਣਕਾਰੀ ਦੇਣ ਵਾਸਤੇ। ਇਨਫੈਕਟ ਸਾਨੂੰ ਇਹ ਤਾਂ ਜ਼ਰੂਰ ਪਤਾ ਵਾ ਕਿ ਇਹ ਟੀਮਾਂ ਉੱਥੇ ਗਈਆਂ ਵਾ, ਪਰ ਕਿੱਥੇ ਕਿੱਥੇ ਗਈਆਂ ਵਾ ਹੁਣ ਪਤਾ ਲੱਗਾ ਵਾ ਵੀ ਐਪਰੈਂਟਲੀ ਉਹ ਬਾਲਟੀਮੋਰ ਏਰੀਆ ਜਿਹੜਾ ਵਾ ਮੈਰੀਲੈਂਡ ਦੇ ਵਿੱਚ ਵੀ ਉੱਥੇ ਇੱਕ ਮੀਟਿੰਗ ਅਟੈਂਡ ਕਰਕੇ ਐਡਰੈਸ ਕਰਕੇ ਗਏ ਆ, ਔਰ ਉਸ ਤੋਂ ਬਾਅਦ ਫਿਰ ਮੇਰੇ ਖਿਆਲ ਇਹਦਾ ਮਤਲਬ ਆ ਇਹ ਜਿਹੜੀ ਮਨਜੀਤ ਸਿੰਘ ਜੀ ਕੇ ਔਰ ਉਹਨਾਂ ਦੇ ਬਾਕੀ ਸਾਥੀ ਆ ਉਹ ਇਸ ਵੇਲੇ ਜਿਹੜੇ ਆ ਉਹ ਈਸਟਰਨ ਕੋਸਟ ਯਾਨੀ ਨਿਊਯਾਰਕ, ਬਾਲਟੀਮੋਰ, ਵਾਸ਼ਿੰਗਟਨ DC, ਨਿਊਜਰਸੀ, ਫਿਲਡੈਲਫੀਆ, ਇਸ ਏਰੀਏ ਦੇ ਵਿੱਚ ਲੱਗ ਰਿਹਾ ਵਾ ਇਸ ਵੇਲੇ ਨੇ। ਅਤੇ ਦੂਜੇ ਜਿਹੜੇ ਬਲਵਿੰਦਰ ਸਿੰਘ ਭੁੰਦੜ ਅਤੇ ਬਾਕੀ ਜਿਹੜੇ ਲੀਡਰ ਆ ਮੈਂ ਸੁਣਿਆ ਵਾ ਉਹ ਕੈਲੀਫੋਰਨੀਆ ਪਹੁੰਚ ਗਏ ਔਰ ਅੱਜ ਫ੍ਰਿਜ਼ਨੋ ਦੇ ਵਿੱਚ ਉੱਥੇ ਕੁਝ ਲੋਕਾਂ ਦੇ ਨਾਲ ਉਹ ਆਪਣਾ ਵਾਰਤਾਲਾਪ ਕਰ ਰਿਹਾ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ ਹੈਲੋ, ਹਾਂਜੀ ਭਾਈ ਸਾਹਿਬ ਤੁਸੀਂ ਔਨ ਏਅਰ ਜੇ, ਦੱਸੋ ਕੀ ਕਹਿਣਾ ਚਾਹੁੰਦੇ ਜੇ। ਹੈਲੋ, ਸਤਿ ਸ਼੍ਰੀ ਅਕਾਲ ਜੀ ਸੰਤੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਬਲ ਬੋਲਦਾ ਜੀ। ਹਾਂਜੀ ਹਾਂਜੀ, ਪ੍ਰਗਟ ਜੀ ਦੱਸੋ ਕੀ ਵਿਚਾਰ ਹੈ ਤੁਹਾਡਾ। ਵਿਚਾਰ ਇਹ ਆ ਜੀ, ਥੋੜਾ 2 ਸਾਲ ਪਹਿਲਾਂ ਜਦੋਂ ਪਿੱਛੇ ਜਦੋਂ ਮਜੀਠੀਆ ਸਾਹਿਬ ਜੀ NRI ਦੇ ਮੰਤਰੀ ਤੇ ਜਲੰਧਰ ਲੱਗ ਗਏ, ਇਹਨਾਂ ਕੀਤੀ ਕਾਨਫਰੰਸ ਸਾਰੇ NRI ਦੇ ਇੱਥੇ ਜਿਹੜੇ ਅਹੁਦੇਦਾਰੇ ਵੀ, ਹਾਂ 2 ਸਾਲ ਪਹਿਲਾਂ ਹੋਈ ਸੀ, 2-2.5 ਸਾਲ ਪਹਿਲਾਂ। ਹਾਂਜੀ ਹਾਂਜੀ, ਉੱਥੇ ਫਿਰ ਜਿਹੜੇ ਲੀਡਰਾਂ ਨੂੰ ਤੇ ਮਿਲੀਆਂ ਗਾੜੀ ਸਲਿੱਪਾਂ ਵੀ, ਭਾਵੇਂ ਜਿਹੜੇ ਮਰਜ਼ੀ ਹੋਟਲ ਚੋਂ ਜਾ ਕੇ ਪੀਓ, ਤੇ ਜਿਹੜੀ ਆਮ ਜਨਤਾ ਸੀ ਉਹਨਾਂ ਨੂੰ ਪਾਣੀ ਵੀ ਨਹੀਂ ਲੱਭਾ। ਓਕੇ, ਤੇ ਹੁਣ ਮੇਰਾ ਖਿਆਲ ਇਹਨਾਂ ਨੂੰ ਪਾਣੀ ਪਿਆ ਪਿਆ ਮਾਰਨਗੇ NRI ਜੀ। ਪਾਣੀ ਪਿਆ ਪਿਆ ਮਾਰਨਗੇ? ਨਹੀਂ, ਪਾਣੀ ਪਿਆ ਪਿਆ ਨਾ ਮਾਰੋ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰੋ, ਉਹਨਾਂ ਨੂੰ ਆਪਣੀਆਂ ਦਿੱਕਤਾਂ ਦੱਸੋ। ਵਿਚਾਰ ਵਟਾਂਦਰਾ ਤੁਸੀਂ ਸੁਣ ਹੀ ਲਿਆ ਵੀ ਇਹਨਾਂ ਦਾ ਸਿਰ ਮੋਰ ਸਾਡੀ ਕੌਮ ਦਾ ਹੀਰਾ ਤੇ ਸਾਡੇ ਪਿਤਾ ਸਮਾਨ ਜਹੇਦਾਰ ਜੀ ਆਏ ਹੋਏ, ਜੇ ਕੈਨੇਡਾ ਗਏ ਉੱਥੇ ਵੀ ਪੈ ਗਏ, ਜੇ ਅਮੈਰੀਕਾ ਨਿਊਯਾਰਕ ਆਏ ਉੱਥੇ ਵੀ ਲੋਕੀ ਉਹਨਾਂ ਨੂੰ ਪੈ ਗਏ, ਜੇ ਇਟਲੀ 'ਚ ਗਏ ਤਾਂ ਵੀ ਉਹਨਾਂ ਨੂੰ ਸਵਾਲ ਕਰਦੇ ਤੇ ਇਹਨਾਂ ਕੋਈ ਜਵਾਬ ਹੀ ਕੋਈ ਨਹੀਂ ਆ। ਇਹਨਾਂ ਦੇ ਆਪਣੇ ਗਮਾਸ ਤੇ ਇਕੱਠੇ ਕੀਤੇ ਆ ਤੇ TV 'ਚ ਖਬਰਾਂ ਦੇ ਕੇ ਤੇ ਵਿਖਾਉਂਦੇ ਆ ਵੀ ਸਾਰੀ ਦੁਨੀਆ ਸਾਡੇ ਨਾਲ ਆ ਜੀ। ਪ੍ਰਗਟ ਜੀ ਬਹੁਤ ਬਹੁਤ ਧੰਨਵਾਦ। ਉਹ ਜਿਹੜੇ ਪ੍ਰਗਟ ਸਿੰਘ ਬਲ ਜਿਹੜੀ ਗੱਲ ਕਰ ਰਹੇ ਆ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਗੁਰਬਚਨ ਸਿੰਘ ਦੀ ਗੱਲ ਕਰ ਰਹੇ, ਜਿਹੜੇ ਵੱਖਰੇ ਵੱਖਰੇ ਮੁਲਕਾਂ 'ਚ ਗਏ ਔਰ ਉਹਨਾਂ ਨੂੰ ਕਾਫੀ ਥਾਵਾਂ 'ਤੇ ਉਹਨਾਂ ਨੂੰ ਮੁਸ਼ਕਲ ਦਾ ਉੱਥੇ ਸਾਹਮਣਾ ਕਰਨਾ ਪਿਆ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਹਾਂਜੀ ਮੈਂ ਸੈਕਰਾਮੈਂਟੋ ਤੋਂ ਬੋਲਦਾ ਜੀ, ਵਰਿੰਦਰ ਬੋਲ।
ਥੋੜਾ ਜਿਹਾ ਉੱਚੀ ਬੋਲਿਓ, ਤੁਹਾਡੀ ਆਵਾਜ਼ ਥੋੜੀ ਘੱਟ ਆ ਰਹੀ ਹੈ। ਹਾਂਜੀ, ਮੈਂ ਬਰਿੰਦਰ ਬੋਇਲ ਬੋਲਦਾ ਹਾਂ ਕੈਲੀਫੋਰਨੀਆ ਤੋਂ। ਹਾਂਜੀ ਹਾਂਜੀ ਬਰਿੰਦਰ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਵੀ ਜਦੋਂ ਇੱਥੇ ਆਏ ਆ ਆਪਣੇ ਚੰਦੂ ਮਾਜਰਾ ਸਾਹਿਬ, ਸਾਡੇ ਗੁਰਦੁਆਰੇ ਵੀ ਆਏ ਸੀ ਇੱਥੇ। ਅੱਛਾ ਜੀ। ਪਰ ਉਹ ਲੋਕੀ ਤਾਂ ਜਾਂਦੇ ਫੋਟੋਆਂ ਕਰਾਉਣੇ ਜੀ, ਇਹਨਾਂ ਨੂੰ ਲੋਕੀ ਕੀ ਕਰਨ ਜਾਂਦੇ ਆ ਫੋਟੋਆਂ ਕਰਾਉਣੇ ਜਾਂਦੇ ਆ ਜੀ। ਤੁਸੀਂ ਵੀ ਉੱਥੇ ਗਏ ਜੇ, ਤੁਸੀਂ ਉਹਨਾਂ ਨੂੰ ਪੁੱਛਿਆ ਕੁਝ, ਦੱਸਿਆ ਉਹਨਾਂ ਨੂੰ ਵੀ ਇੱਥੇ ਕੀ ਮੁਸ਼ਕਲਾਂ ਵਾ ਔਰ ਕੀ ਅਕਾਲੀ ਦਲ ਭਾਜਪਾ ਸਰਕਾਰ ਬਾਰੇ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਹੈ, ਇਹਦੇ ਬਾਰੇ ਦੱਸਿਆ ਤੁਸੀਂ ਉਹਨਾਂ ਨੂੰ? ਅੱਜ ਮੈਂ ਕੌਲ ਆਪ ਅਕਾਲੀ ਹਾਂ ਜੀ। ਹਾਂਜੀ, ਇਹ ਕੀ ਕਰਦੇ? ਮੈਂ ਨਾ ਉਹ ਜਦੋਂ ਮਾਜਰੇ ਕੋ ਪਿਛਲੀ ਵਾਰੀ ਆਏ ਸੀ ਸਾਡੇ ਇੱਥੇ, ਤਾਂ ਮੈਂ ਉਦੋਂ ਗਿਆ ਸੀ ਆਸੀ ਨੂੰ ਗਿਆ। ਅੱਛਾ, ਓਕੇ। ਉਦੋਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਨਵੇਂ ਸ਼ਹਿਰ ਟੈਸਟਿੰਗ ਨਾਲ ਬਿਲੋਂਗ ਕਰਦਾ, ਤੁਸੀਂ ਨਵੇਂ ਸ਼ਹਿਰ ਤੋਂ ਰੋਪੜ ਤੱਕ ਰੇਲਵੇ ਲਾਈਨ ਕੱਢੋ ਜੇ ਤੁਸੀਂ ਆਪਣਾ ਟਰੱਕ ਘਟਾਉਣਾ। ਚੰਦੂ ਮਾਜਰਾ ਸਾਹਿਬ ਮੈਨੂੰ ਕਹਿੰਦੇ ਕਿ ਹਾਂ ਜੀ ਤੁਹਾਡਾ ਸੁਝਾਅ ਬਹੁਤ ਚੰਗਾ, ਕਦੇ ਕਿਸੇ NRI ਨੇ ਜਾਂ ਪੰਜਾਬੀ ਨੇ ਗੱਲ ਨਹੀਂ ਕਰ ਲਈ ਕੀਤੀ, ਉਹਨਾਂ ਨੇ ਕੋਈ ਉਹ ਮਸਲਾ ਰੇਲਵੇ ਮਹਿਕਮੇ ਕੋਲ ਨਹੀਂ ਉਠਾਇਆ। ਤੁਸੀਂ ਵੀ ਜਾਣੇ ਆ ਵੀ ਜੇ ਨਵੇਂ ਸ਼ਹਿਰ ਤੋਂ ਨਿਕਲੇ ਰੋਪੜ ਤੱਕ ਚੰਡੀਗੜ੍ਹ ਨੂੰ ਲੈਣ ਜਾਂਦੀ ਆ 40 ਕਿਲੋਮੀਟਰ, ਉਹਨਾਂ ਨੇ ਕੋਈ ਨੀ ਉਠਾ ਲਿਆ ਜੀ। ਤੇ ਮੈਂ ਤਾਂ ਅਸੀਂ ਗਿਆ ਨੀ, ਬਾਕੀ ਅੱਗੇ ਗਿਆ ਕਿ ਜੋ ਬਾਰੇ ਭਾਈ ਸਾਹਿਬ ਕਾਲ ਕੀਤੀ ਸੀ ਕੋਸ਼ਿਸ਼ ਕਰਾਂਗੇ ਇਹ ਜਾਣਨ ਦੀ ਉੱਥੇ ਐਗਜੈਕਟਲੀ ਕੀ ਹੋ ਰਿਹਾ ਵਾ ਇਹਨਾਂ ਮੀਟਿੰਗਸ ਦੇ ਵਿੱਚ, ਜਿੱਥੇ ਜਿਹੜੀਆਂ ਮੀਟਿੰਗਸ ਅਕਾਲੀ ਲੀਡਰ ਜਿਹੜੇ ਆ ਐਡਰੈਸ ਕਰ ਰਹੇ ਆ ਔਰ ਜਿਹੜੇ ਉੱਥੋਂ ਦੇ ਜਿਹੜੇ NRIs ਆ ਉਹ ਅਟੈਂਡ ਕਰ ਰਹੇ ਆ। ਹੈਲੋ। ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ? ਮੈਂ ਬੋਲ ਰਿਹਾ ਜੀ ਅਵਤਾਰ ਸਿੰਘ, ਮਡਾਸੋ ਤੋਂ ਕੈਲੀਫੋਰਨੀਆ। ਹਾਂਜੀ ਹਾਂਜੀ ਅਵਤਾਰ ਸਿੰਘ ਜੀ, ਦੱਸੋ ਕੀ ਵਿਚਾਰ ਹੈ ਤੁਹਾਡਾ? ਉਹ ਵਿਚਾਰ ਤਾਂ ਬੜਾ ਸੋਹਣਾ ਚੱਲੀ ਜਾਂਦਾ, ਮੈਂ ਸੁਣੀ ਜਾਂਦਾ, ਪਰ ਮੇਰਾ ਇੱਕ ਸੁਜੈਸ਼ਨ ਹੈਗਾ ਤੁਹਾਡੇ ਲਈ। ਹਾਂ ਹਾਂ। ਜਦੋਂ ਤੁਸੀਂ ਕੋਈ ਆਪਣੇ TV ਤੇ ਬੁਲਾਉਣੇ ਆ ਇਹਨਾਂ ਦੇ ਵਿੱਚ ਕੋਈ ਲੀਡਰ ਜਿਹੜੇ ਇਧਰੋਂ ਗਏ ਹੋ ਅਕਾਲੀਆਂ ਦੇ ਸਾਰੇ, ਹਾਂ ਹਾਂ, ਮੈਂ ਤੁਹਾਡੇ TV ਤੇ ਇੱਕ ਦਿਨ ਸੁਣਦਾ ਸੀ, ਕੋਈ ਤੁਹਾਡਾ ਜਿਹੜਾ ਐਂਕਰ ਆ ਐਕਸਪਰਟ ਹੋਣਾ ਚਾਹੀਦਾ, ਤੱਥੋਂ ਦੇ ਕੋਲ ਹੋਣ, ਜਦੋਂ ਉਹ ਝੂਠ ਬੋਲਦੇ ਜਾਂ ਝੂਠ ਕੋਈ ਗੱਲ ਕਰਦੇ ਆ, ਤੁਹਾਡੇ ਕੋਲ ਨੌਲੇਜ ਹੋਣੀ ਚਾਹੀਦੀ ਵੀ ਨਹੀਂ ਤੁਸੀਂ ਇੱਥੇ ਝੂਠ ਬੋਲਦੇ, ਇੱਥੇ ਆਹ ਗੱਲ ਹੋਈ ਆ। ਉੱਦਣ ਪ੍ਰੇਮ ਸਿੰਘ ਚੰਦੂ ਮਾਜਰਾ ਉਹ ਇਹੀ ਕਹਿੰਦਾ ਵੀ ਨਸ਼ੇ ਦੀ ਗੱਲੇ ਕੋਈ ਨਹੀਂ, ਉੱਥੇ ਸੜਕਾਂ ਇਹ ਆ ਬੂ ਆ ਤਰੱਕੀ ਹੋਈ ਆ। ਮੈਂ ਉਹ ਲੇਡੀ ਵਿਚਾਰੀ ਸੀਗੀ, ਉਹਨੂੰ ਕੋਈ ਉਹਨੂੰ ਕੀਤਾ ਨਹੀਂ ਕ੍ਰੋਸ ਕੁਐਸਚਨ ਵੀ ਤੁਸੀਂ ਕਿੱਦਾਂ ਕਹਿੰਦੇ ਵੀ ਕਿੱਦਾਂ ਗੱਲ ਹੋਈ ਆ ਵੀ ਨਸ਼ਾ, ਉਹ ਕਹਿੰਦਾ ਨਸ਼ਾ ਹੈ ਹੀ 90%, ਉਹ ਜੋ ਰਾਹੁਲ ਵੀ ਝੂਠ ਬੋਲਦਾ, ਦੂਏ ਵੀ 67% ਵਾਲੇ, ਕੋਈ 70%, ਉਹਦੇ ਕੋਈ ਗੱਲੇ ਹੀ ਨਹੀਂ ਹੈਗੀ। ਉਹ ਜੈਸਮੈਨ ਨਹੀਂ ਚਾਹੀਦਾ ਉੱਥੇ, ਆਪਾਂ ਨੂੰ ਚਾਹੀਦਾ ਤੁਹਾਡੇ ਵਰਗਾ ਬੰਦਾ ਕੋਈ ਸਮਾਰਟ ਜਿਹੜਾ, ਉਹਨੂੰ ਦੱਸੇ ਵੀ ਨਹੀਂ ਤੂੰ ਸਰਾਸਰ ਗਲਤ ਆ। ਉਹ ਆ ਜਿਹੜਾ ਕੱਠਵਰਡ ਹੁੰਦਾ ਉਹ ਵੀ ਠੀਕ ਹੈ ਰਿਪੋਰਟਿੰਗ ਹੁੰਦੀ, ਪਰ ਉਹ ਜਿਹੜੀ ਤੁਹਾਡੀ ਡਾਇਰੈਕਟ ਗੱਲਬਾਤ ਚੱਲਦੀ ਹੈ ਨਾ, ਉਹਦੇ ਵਿੱਚ ਜਿਹੜੀ ਜ਼ਿਆਦਾ ਲੋਕ ਸੁਣਦੇ ਆ ਔਰ ਲੋਕਾਂ ਨੂੰ ਪਤਾ ਲੱਗੇ ਵੀ ਹਾਂ ਇਹ ਝੂਠ ਬੋਲ ਰਹੇ ਆ ਬੰਦੇ, ਗਲਤ ਦੱਸ ਰਿਹਾ, ਇਹ ਮੇਰਾ ਜਿਹੜੀ ਬੇਨਤੀ ਹੈ। ਜੇ ਅਵਤਾਰ ਸਿੰਘ ਜੀ, ਸਾਡੀ ਦੇਖੋ ਕੋਸ਼ਿਸ਼ ਤਾਂ ਜ਼ਰੂਰ ਹੁੰਦੀ ਆ ਵੀ ਉਹਨਾਂ ਨੂੰ ਕ੍ਰੋਸ ਕੁਐਸਚਨ ਵੀ ਕਰੀਏ, ਲੇਕਿਨ ਕੋਸ਼ਿਸ਼ ਇਹਨਾਂ ਕੇਸਿਸ ਦੇ ਵਿੱਚ ਇਹ ਆ ਕਿਉਂਕਿ ਯੂਨੋ ਹਰ ਵੇਲੇ ਇਹ ਮੌਕਾ ਨਹੀਂ ਮਿਲਦਾ ਕਿ NRIs ਜਿਹੜੇ ਆ ਬਾਹਰਲੇ ਮੁਲਕਾਂ 'ਚ ਜਾਣ, ਸੋ ਸਾਡੀ ਕੋਸ਼ਿਸ਼ ਹੁੰਦੀ ਆ ਵੀ ਉਹ ਜਿਹੜੀ ਆਪਣੀ ਗੱਲ ਕਹਿਣੀ ਚਾਹੁੰਦੇ ਆ, ਆਪਾਂ ਤਾਂ ਆਲੋਚਨਾ ਜਾਂ ਆਪਾਂ ਇਨਫੈਕਟ ਵਿਚਾਰ ਵਟਾਂਦਰਾ ਤਾਂ ਕਰਦੇ ਰਹਿੰਦੇ ਹਾਂ ਔਰ ਅਸਲੀਅਤ ਵੀ ਲੋਕਾਂ ਨੂੰ ਕਾਫੀ ਹੱਦ ਤੱਕ ਪਤਾ, ਪਰ ਫਿਰ ਵੀ ਸਾਨੂੰ ਲੱਗਦਾ ਵਾ ਵੀ ਉਹਨਾਂ ਨੂੰ ਆਪਣੀ ਗੱਲ ਕਹਿਣ ਦਾ ਪੂਰਾ ਮੌਕਾ ਮਿਲਣਾ ਚਾਹੀਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਉੱਥੇ ਉਹ ਪੂਰੀ ਗੱਲ ਆਪਣੀ ਕਰ ਸਕਣ, ਪਰ ਫਿਰ ਵੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਅਸੀਂ ਔਰ ਮੇਰੇ ਸਾਰੇ ਕੁਲੀਗਸ ਜਿਹੜੇ ਆ ਜਦੋਂ ਵੀ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਨੂੰ ਕ੍ਰੋਸ ਕੁਐਸਚਨ ਜ਼ਰੂਰ ਕਰੀਏ। ਤਾਂ ਅਸੀਂ ਜੀ ਬਹੁਤ ਬਹੁਤ ਮਿਹਰਬਾਨੀ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਨਰਿੰਦਰ ਸਿੰਘ ਬੋਲਦਾ ਜੀ ਡਲਵੇਅਰ ਤੋਂ। ਹਾਂਜੀ ਹਾਂਜੀ ਨਰਿੰਦਰ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਭਾਜੀ ਜਿਹੜੇ ਗੱਪੀ 2-3 ਆਏ ਹੋਏ ਨੇ ਜੀ, ਇਹਨਾਂ ਤਾਂ ਉੱਥੇ ਹੀ ਬਹੁਤ ਝੂਠ ਬੋਲਦੇ ਨੇ, ਇੱਥੇ ਤਾਂ ਹੋਰ ਤੋਂ ਵੀ ਵੱਧ ਬੋਲੀ ਜਾਂਦੇ ਆ ਜੀ। ਤੁਸੀਂ ਕੋਈ ਇਹਨਾਂ ਦਾ ਫੰਕਸ਼ਨ ਅਟੈਂਡ ਕੀਤਾ ਤੁਹਾਡੇ ਏਰੀਆ ਦੇ ਵਿੱਚ ਡਲਵੇਅਰ ਏਰੀਆ ਚ ਆਏ? ਮੁੱਦਾ ਪ੍ਰੋਗਰਾਮ ਤੇ ਇਹਨਾਂ ਦੀ ਨਿਊਜ਼ ਆ ਰਹੀ ਸੀ ਜੀ। ਅੱਛਾ ਜੀ,
ਉਹ ਕਹਿ ਰਿਹਾ ਜੀ ਪੰਜਾਬ ਤਾਂ ਕੈਲੀਫੋਰਨੀਆ ਬਣਿਆ ਪਿਆ, ਇੱਥੇ ਕਹਿੰਦਾ ਇਹ ਛੋਟੇ ਛੋਟੇ ਲੋਕ ਨੇ ਉਹ ਕਹੀ ਜਾਂਦੇ ਆ ਵੀ ਉੱਥੇ ਕੁਛ ਨੀ ਹੋਇਆ ਕੁਛ ਨੀ ਹੋਇਆ। ਇਹ ਕਿਹੜਾ ਲੀਡਰ ਸੀਗਾ, ਤਰੱਕੀ ਨੀ ਹੋਈ ਕਿਤੇ ਜੀ, ਕਿਹੜਾ ਲੀਡਰ ਸੀ ਇਹ ਤੁਹਾਨੂੰ ਯਾਦ ਹੈ ਕੋਈ? ਚੰਦੂ ਮਾਜਰਾ ਸੀ ਜੀ, ਉਹ ਕਹਿੰਦਾ 13ਵੇਂ ਵਿੱਤ ਕਮਿਸ਼ਨ ਨੇ ਪੰਜਾਬ ਦਾ ਦੌਰਾ ਕਰਿਆ, ਉਹਨੇ ਕਹਿੰਦਾ ਪੰਜਾਬ ਨੂੰ ਤਾਂ ਬੈਸਟ ਰਿਪੋਰਟ ਦਿੱਤੀ ਹੈ ਜੀ। ਅੱਛਾ, ਮੇਰੇ ਖਿਆਲ ਇਹ ਚੰਦੂ ਮਾਜਰਾ ਜਿਹੜੇ ਆ ਉਹ ਉੱਥੇ ਜਾ ਕੇ ਸ਼ਾਇਦ ਇੱਥੋਂ ਦੇ ਅਸਲੀਅਤ ਭੁੱਲ ਹੀ ਗਏ ਲੱਗਦੇ ਆ, ਇਹੋ ਹੀ ਗੱਲ ਹੋ ਸਕਦੀ ਹੈ। ਬਾਕੀ ਇੱਥੇ ਕੈਲੀਫੋਰਨੀਆ ਦਾ ਤੁਸੀਂ ਹਾਲ ਵੇਖ ਹੀ ਲਿਆ ਵਾ ਵੀ ਪਿਛਲੇ 3 ਮਹੀਨਿਆਂ ਦੇ ਵਿੱਚ 3 ਬੱਸ ਵਾਕਿਆ ਹੋ ਗਏ, ਔਰ 3 ਬੱਸ ਵਾਕਿਆ ਦੇ ਵਿੱਚ ਇਨਫੈਕਟ ਸੁਖਬੀਰ ਸਿੰਘ ਬਾਦਲ ਦੀਆਂ ਬੱਸਾਂ ਇਨਵੋਲਵ ਸੀ, ਔਰ ਉਹਦੇ ਕਰਕੇ ਬਹੁਤ ਰੋਸ ਮੁਜ਼ਾਹਰੇ ਇੱਥੇ ਹੋਏ। ਤੁਸੀਂ ਉਹ ਹਾਲ ਵੇਖ ਹੀ ਲਿਆ ਵਾ ਪਿਛਲੇ 3 ਮਹੀਨਿਆਂ ਦੇ ਵਿੱਚ, ਪਤਾ ਨਹੀਂ ਕਿੰਨੀਆਂ ਕੁ ਜਿਹੜੀਆਂ ਵਾ ਕਿਸਾਨਾਂ ਦੀਆਂ ਮੌਤਾਂ ਹੋ ਚੁੱਕੀਆਂ, ਅੱਜ ਕੱਲ੍ਹ ਅਖਬਾਰਾਂ ਦੇ ਵਿੱਚ ਇਹ ਫਿਗਰਸ ਆ ਰਹੀਆਂ ਵਾ। ਸੋ ਅਸੀਂ ਆਸ ਕਰਦੇ ਹਾਂ ਵੀ ਇਹ ਹੁਣ ਸਾਰੇ ਲੀਡਰ ਧੜਕੂ ਗਏ ਆ, ਇਹਨਾਂ ਦਾ ਸਵਾਲ ਜਵਾਬ ਉੱਥੇ ਜ਼ਰੂਰ ਲੋਕ ਕਰਨ, ਕਿਉਂਕਿ ਸੋ ਦੈਟ ਇਹਨਾਂ ਨੂੰ ਵੀ ਪਤਾ ਲੱਗੇ ਵੀ ਅਸਲੀਅਤ ਕੀ ਆ, ਔਰ ਲੋਕਾਂ ਦਾ ਇਹਨਾਂ ਬਾਰੇ ਕੀ ਇਹਨਾਂ ਪ੍ਰਤੀ ਕੀ ਵਿਚਾਰ ਆ। ਬਹੁਤ ਮਿਹਰਬਾਨੀ ਨਰਿੰਦਰ ਸਿੰਘ ਜੀ, ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਜਿਹੜੀਆਂ ਅਕਾਲੀ ਦਲ ਦੀਆਂ ਟੀਮਾਂ ਬਾਹਰਲੇ ਮੁਲਕਾਂ 'ਚ ਗਈਆਂ ਵਾਂ ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਚਰਚਾ ਜਿਹੜੀ ਆ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ, ਪਰ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਅਕਾਲੀ ਲੀਡਰਾਂ ਵੱਲੋਂ ਨੌਰਥ ਅਮਰੀਕਾ ਦੇ ਦੌਰੇ ਦੀ। ਇਹ ਲੀਡਰ ਉੱਥੇ ਅਕਾਲੀ ਦਲ ਦੀ ਅਕਾਲੀ ਦਲ ਭਾਜਪਾ ਸਰਕਾਰ ਦੀ ਇਮੇਜ ਛਵੀ ਇੰਪਰੂਵ ਕਰਨ ਵਾਸਤੇ ਇਸ ਵੇਲੇ ਗਏ ਆ, ਔਰ NRIs ਜਿਹੜੇ ਇੱਥੇ ਪੰਜਾਬੀ ਵੀਰ ਜਿਹੜੇ ਆ ਫੈਮਲੀ ਜਿਹੜੀਆਂ ਉੱਥੇ ਵੱਸਦੀਆਂ ਵਾ ਉਹਨਾਂ ਦੀਆਂ ਦਿੱਕਤਾਂ ਜਾਣਨ ਵਾਸਤੇ ਉੱਥੇ ਗਏ ਆ। ਦੇਖਦੇ ਹਾਂ ਸਾਡੇ ਦਰਸ਼ਕਾਂ ਦਾ ਇਹਨਾਂ ਵਿਜ਼ਿਟਸ ਬਾਰੇ ਕੀ ਖਿਆਲ ਹੈ। ਹੈਲੋ, ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਮੈਰੀਲੈਂਡ ਤੋਂ ਬੋਲਦਾ ਗੁਰਦੇਵ ਸਿੰਘ ਬਰਾੜ। ਹਾਂਜੀ ਹਾਂਜੀ, ਗੁਰਦੇਵ ਸਿੰਘ ਜੀ ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਵਿਚਾਰ ਹੈ ਤੁਹਾਡਾ? ਹਾਂਜੀ, ਮੈਂ ਇਹੀ ਹੈ, ਪਹਿਲਾਂ ਤਾਂ ਤੁਹਾਨੂੰ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ, ਤੁਹਾਡੇ ਸ਼ੋਅ ਬਹੁਤ ਵਧੀਆ ਹੁੰਦੇ ਹੈ, ਅਤੇ ਮੈਂ ਸਾਰੇ ਸ਼ੋਅ ਸੁਣੇ ਆ, ਜਿਹੜੇ ਦਰਬਾਰ ਸਾਹਿਬ ਦੇ ਹਮਲੇ ਵੀ ਸਾਰੇ, ਜਿਹੜੇ ਡਾਕੂਮੈਂਟਰੀ ਫਿਲਮਸ ਬਣਾਈ ਹੈ ਤੁਸੀਂ ਬਰਾੜ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ, ਥੈਂਕ ਯੂ। ਸਾਰੇ ਇੱਥੋਂ ਵਾਲੇ ਦੇਖੇ ਆ, ਜਿਹੜੇ ਤੁਸੀਂ USA ਜਾ ਕੇ ਕੀਤੇ ਆ ਉਹ ਵੀ ਸੁਣੇ ਆ। ਹਾਂਜੀ ਹਾਂਜੀ, ਅਤੇ ਇੱਕ ਅਖਬਾਰ ਦੀ ਵੀ ਖਬਰ ਸੀਗੀ, ਰਾਈਟਰ ਅਖਬਾਰ ਇੱਥੋਂ ਨਿਕਲਦਾ ਸਾਡੇ ਏਰੀਏ 'ਚੋਂ। ਅੱਛਾ ਜੀ, ਅਤੇ ਉਹਦੇ 'ਚ ਖਬਰ ਸੀਗੀ ਵੀ ਜਿਹੜੇ ਕਮਰ ਸੰਧੂ ਨੇ ਇੱਥੇ USA 'ਚ ਅਕਾਲੀ ਦਲ ਦੀ ਬਹੁਤ ਬਦਖੋਈ ਕਰ ਰਹੇ ਹੈ, ਰਾਈਟਰ ਅਖਬਾਰ 'ਚ ਖਬਰ ਸੀਗੀ। ਅੱਛਾ ਜੀ, ਅਤੇ ਉਹ ਲੋਕਾਂ ਨੂੰ ਦੁੱਖ ਲੱਗਦਾ ਜਿਹੜੇ ਉਹਨਾਂ ਦੇ ਨਜ਼ਦੀਕੀ ਹੈ ਇੱਥੇ, ਅਤੇ ਉਹਨਾਂ ਨੇ ਹੀ ਇਹਨਾਂ ਨੂੰ ਮਤਲਬ ਕਹਿ ਕੇ ਬੁਲਵਾਇਆ ਹੈ, ਇੱਥੋਂ ਵਾਲੇ ਜਿਹੜੇ ਬੰਦੇ ਨਜ਼ਦੀਕੀ ਹੈ ਇਹਨਾਂ ਦੇ USA 'ਚ, ਜੀ ਜੀ, ਉਹਨਾਂ ਨੇ ਇਹਨਾਂ ਦੀਆਂ ਮਤਲਬ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਕਰੋ, ਇਹਨਾਂ ਨੂੰ ਐਤਕੀ ਹੋਇਆ ਪਿਆ ਵੀ ਐਤਕੀ ਹੋ ਸਕਦਾ ਬਦਲਾਅ ਆ ਜੇ, ਅਤੇ ਲੋਕ ਬਦਲਾਅ ਚਾਹੁੰਦੇ ਹੈ। ਵੈਸੇ ਤਾਂ ਗੁਰਦੇਵ ਸਿੰਘ ਜੀ ਬਹੁਤ ਚੰਗੀ ਗੱਲ ਆ, ਦੇਖੋ ਮੈਂ ਤਾਂ ਕੋਸ਼ਿਸ਼ ਕਰਦਾ ਕਿਉਂਕਿ ਅਸੀਂ ਚੰਡੀਗੜ੍ਹ ਬੈਠੇ ਹਾਂ, ਇੱਥੇ ਜੋ ਹਾਲਾਤ ਬਣਦੇ ਆ, ਜੋ ਅਖਬਾਰਾਂ 'ਚ ਖਬਰਾਂ ਆਉਂਦੀਆਂ ਵਾ ਜਾਂ ਕਈ ਖਬਰਾਂ ਨਹੀਂ ਵੀ ਆਉਂਦੀਆਂ, TV 'ਤੇ ਖਬਰਾਂ ਆਉਂਦੀਆਂ ਵਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਖਬਰਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਜਿਹੜੇ ਬਾਹਰ ਵਸਦੇ ਪੰਜਾਬੀਆਂ ਨੂੰ ਦੱਸ ਸਕੀਏ। ਇਹ ਕੁਝ ਗੱਲਾਂ ਇਹ ਕੁਝ ਲੋਕਾਂ ਨੂੰ ਪਸੰਦ ਨਹੀਂ ਆਉਂਦੀਆਂ, ਉਹਨਾਂ ਨੂੰ ਵੀ ਪੂਰਾ ਹੱਕ ਆ ਆਪਣੀ ਗੱਲ ਕਹਿਣ ਦਾ, ਔਰ ਮੈਨੂੰ ਬੜੀ ਖੁਸ਼ੀ ਆ ਕਿ ਇਹ ਸਾਰੇ ਅਕਾਲੀ ਦਲ ਦੇ ਲੀਡਰ ਜਿਹੜੇ ਆ ਇਹਨਾਂ ਮੁਲਕਾਂ 'ਚ ਗਏ ਆ, ਔਰ ਉੱਥੇ ਆਪਣੇ ਆਪ ਲੋਕਾਂ ਨਾਲ ਇਹ ਗੱਲਬਾਤ ਕਰ ਸਕਣਗੇ, ਇੱਕ ਰਾਬਤਾ ਕਾਇਮ ਕਰਕੇ ਉਹਨਾਂ ਦੇ ਵਿਚਾਰ ਸੁਣ ਸਕਣਗੇ, ਔਰ ਇਹਨਾਂ ਨੂੰ ਪਤਾ ਲੱਗੂਗਾ ਕਿ ਐਗਜੈਕਟਲੀ ਉੱਥੇ ਲੋਕਾਂ ਦੇ ਕੀ ਵਿਚਾਰ ਨੇ ਔਰ ਉੱਥੇ ਕੀ ਹੱਲ, ਲੋਕਾਂ ਦੀਆਂ ਪ੍ਰੋਬਲਮਸ ਵੀ ਕੀ ਆ। ਸੋ ਇਸ ਕਰਕੇ ਮੇਰਾ ਖਿਆਲ ਹੈ ਕਾਫੀ ਚੰਗੀ ਗੱਲ ਆ। ਗੁਰਦੇਵ ਸਿੰਘ ਜੀ, ਤੁਸੀਂ ਕੋਈ ਇਹਨਾਂ ਦਾ ਫੰਕਸ਼ਨ ਅਟੈਂਡ ਕੀਤਾ ਉੱਥੇ ਜਿੱਥੇ ਇਹ ਗਏ ਆ, ਔਰ ਉੱਥੇ ਕਿਸੇ ਨਾ ਕਿਸੇ ਥਾਂ ਦੇ ਉੱਤੇ ਜਿੱਥੇ ਵਿਚਾਰ ਵਟਾਂਦਰਾ ਹੋਇਆ? ਨਹੀਂ, ਮੈਂ ਪਹਿਲਾਂ ਕੀਤਾ ਜੀ, ਇੱਥੇ ਉਹ ਆਏ ਸੀਗੇ ਸਾਡੇ ਇੱਥੇ 3 ਈਅਰਸ ਬੰਦੇ ਆ, ਉਹ ਇਹਨਾਂ ਦੇ ਮੈਰੀਲੈਂਡ ਦੇ ਪ੍ਰਧਾਨ ਹੈ। ਅੱਛਾ ਜੀ, ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਅਤੇ ਅਸੀਂ ਆਏ ਗਏ ਸੀ ਉੱਥੇ, ਉਹ ਇਹਨਾਂ ਦਾ ਕਰਨਲ ਰਠੌੜ ਪਾਰਟੀ ਵਗੈਰਾ ਆਏ ਸੀ ਜਦੋਂ ਇਹ ਆਪਣਾ ਇਹਨਾਂ ਨੇ ਆਉਣਾ ਸੀਗਾ ਪ੍ਰਧਾਨ ਮੰਤਰੀ ਨੇ। ਹਾਂਜੀ ਹਾਂਜੀ ਹਾਂਜੀ, ਉਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਥੇ ਮਤਲਬ ਦੌਰੇ ਕੀਤੇ ਸੀਗੇ ਲੋਕਾਂ ਦੀ ਰਾਏ ਜਾਣਨ ਵਾਸਤੇ ਜਾਂ ਲੋਕਾਂ ਦੇ ਮਤਲਬ ਲੋਕਾਂ ਨੂੰ ਇਕੱਠੇ ਹੋਣ ਵਾਸਤੇ, ਉਹਨਾਂ ਨੇ ਪਹਿਲਾਂ ਸ਼ੋਅ ਕੀਤੇ ਸੀ, ਮੈਂ ਉਹ ਕੀਤਾ ਸੀ ਅਟੈਂਡ ਜੀ। ਮੇਰਾ ਖਿਆਲ ਹੈ ਗੁਰਦੇਵ ਸਿੰਘ ਜੀ, ਕੋਸ਼ਿਸ਼ ਇਹ ਵੀ ਕਰਨੀ ਚਾਹੀਦੀ ਆ ਕਿ ਪ੍ਰਕਾਸ਼ ਸਿੰਘ ਬਾਦਲ ਜੇ ਆਪ ਜਾ ਕੇ ਉੱਥੇ ਲੋਕਾਂ ਦੇ ਵਿੱਚ ਜੇ ਵਿਚਾਰ ਵਟਾਂਦਰਾ ਰੂਬਰੂ ਹੋ ਸਕਣ ਤਾਂ ਉਹ ਵੀ ਬੜੀ ਚੰਗੀ ਗੱਲ ਹੋਊ, ਸੋ ਦੈਟ ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਆਪਣੇ ਅਗਲੇ ਜੇ 5 ਸਾਲਾਂ ਵਾਸਤੇ ਅਸੀਂ ਵੋਟਾਂ ਪਾਉਣੀਆਂ ਵਾਂ ਅਤੇ ਉਹਨਾਂ ਇਹਨਾਂ ਦੇ ਅਕਾਲੀ ਦਲ ਦੇ ਕੀ ਵਿਚਾਰ ਨੇ ਕੀ ਅਕਾਲੀ, ਕਿਉਂਕਿ ਕੱਲ੍ਹ ਪਰਸੋਂ ਇਨਫੈਕਟ ਪ੍ਰੈਸ ਕਲੱਬ ਦੇ ਵਿੱਚ ਇੱਥੇ ਚੰਡੀਗੜ੍ਹ ਪ੍ਰੈਸ ਕਲੱਬ 'ਚ ਇੱਕ ਵਿਚਾਰ ਵਟਾਂਦਰਾ ਸੀਗਾ, ਮੀਟ ਦੀ ਪ੍ਰੈਸ ਸੀ,
उहदे च प्रकाश सिंह बादल ने बड़ा साफ किया वा कि अगलियां चोणां अकाली दल ते भाजपा इकट्ठे ही लड़नगे, एकजुट हो के लड़नगे। भाजपा के कुछ लीडरां वल्लों कुछ बयान होर तरह दे आ रहे हैं, सो देखना पऊगा कि ये अगलियां चोणां जिहड़ियां वा वो अकाली दल कल्ला लड़दा वा या अकाली दल भाजपा दे नाल रल के जिवें अगे हुंदियां वा इस तरह चोणां लड़नगे। गुरदेव सिंह जी बहुत बहुत धन्नवाद, इस तरह ही कॉल करते रहो। एक होर श्रोता साढ़े नाल ने, देखते हैं उन्हां दा इस मसले पर की दृष्टिकोण है। हैलो, हाँ जी संधु साहब, सत श्रीकाल जी। सत श्रीकाल जी संधु साहब जी, मैं बलविंदर बोलदा जी, जॉर्जिया तो। जॉर्जिया तो कौन बोल रहे जी? बलविंदर जौल जी। हाँ जी जौल जी, स्वागत है शो दे विच, दसो की विचार है तुहाडा? मेरे विचार यही है जी, अकाली लीडर इतने आने के नाल पहला कोनिया दे विच अकाली लीडर तो शायद थोड़ा बहुत फायदा हो सकता, जिहड़े एन आर आई लोग है मैनूं लगता उन्हां नूं कोई फायदा नहीं जी हुण। बाकी गल रही जी पंजाब की, जी गल कहते भी कैलीफोर्निया बनाता पंजाब, मैं तो डर लगता कि कैलीफोर्निया आ गए, कैलीफोर्निया को पंजाब ना बना देने। बस जी यही सुझाव से अपने, बाकी लोग सारे जाणू आ, लोग अजकल सारे एजुकेटेड होए आ, तो आप सारे इन्होंने गलों को जाणू की हो रहा। ओके जी सत श्री अकाल। मेहरबानी जी जौल साहब, मेहरबानी, बड़े स्पष्ट विचार है तुहाडे। मेरा भी ख्याल आ कि इन्हां विजिट्स का कुछ ना कुछ फायदा तो जरूर होगा, पर जिहड़े लीडर कैनेडा ते अमेरिका वर्गे मुल्कां च गए हुए ने उन्हां नूं काफ़ी विरोध भी विरोध का सामना भी करना पै सकता वा। लोग इन्हां लीडरां नूं पंजाब दे हालातां बारे जरूर पुछणगे, जे मौका लगा गलबात करन दा वह ये भी पुछणगे कि पंजाब दे सरकारी अदारे जिहड़े आ वह क्यों घाटे च ने, ते प्राइवेट रसूख वाले जिहड़े लोग आ उन्हां दे निजी अदारे खास करके ट्रांसपोर्ट सैक्टर दे विच वह मुनाफा क्यों कमा रहे आ, सरकारी जिहड़े अदारे आ वह लॉस दे विच क्यों आ। मीडिया बारे भी कोई सवाल जवाब स्पैशली मीडिया वाले जिहड़े आ वह जरूर पुछ सकदे आ। कुछ लीडर नूं उत्थे दिक्कतां भी आ सकदियां, जिवें कि सुणिया ही आ कि मनजीत सिंह जीके नूं दिल्ली दी किसे विधवा दी शिकायत दे उत्ते समन भी जारी होए ने। वैसे तां बेहतर हुंदा जे इन्हां मिनिस्टरां दे नाल नाल उप मुख्यमंत्री सुखबीर सिंह बादल भी उत्थे जांदे, क्योंकि बहुते सवाल उन्हां बारे होणगे। अकाली दल दे प्रधान भी ने, अकाली दल दी जथेबंदी ढांचे बारे भी जो उन्होंने उन्होंने रीओरगनाइज़ करना वा तो बेहतर होंगे जो आप उत्थे जाते, पर शायद वो समन तो डरते इन मुल्कां च जान तो गुरेज कर रहे हैं। ये भी देखा गया कि इन मुल्कां च ज़्यादा सपोर्ट जी आम आदमी पार्टी की है। तुसी कुछ कॉलर्स जोड़े है उन्होंने विचार सुनी ले, शायद ये लोग ये चाहते हैं कि अकाली भाजपा कांग्रेस ते अकाली भाजपा कांग्रेस इन पार्टियां वेख लिया उन्होंने कुछ हद तक इन नीतियां तो तंग भी आ गए ने, अते एक नवी कारगुजारी ते सियासी प्रबंध दी मेरा ख्याल भाल दे विच ने। इस करके शायद वो बहुत सारे जिहड़े आ आम आदमी पार्टी दे नाल जुड़े आ। लेकिन फिर भी मैं अगे जिवें कहा वा कि बड़ी चंगी गल आ कि ये सारे लीडर जिहड़े उत्थे गए आ, और तुहानूं सारयां नूं एटलीस्ट उन्हां नूं वेखण दा उन्हां दी गल सुणन दा जरूर मौका मिल रहा। मेरा ख्याल है इन्हां लीडरां नूं ये भी चाहिए वा कि वो लोगों के सवाल जवाब जरूर वो भी लैण, तां दी असलीयत का पता लगता। एक होर सज्जन साढ़े नाल ने, देखते हैं उन्होंने की विचार है। हैलो हैलो सत श्रीकाल जी, सत श्रीकाल बोल रहे हैं जी कैलीफोर्निया तो। कैलीफोर्निया तो कौन जी? हरप्रीत बोल रहे हैं जी। हाँ जी हाँ जी हरप्रीत जी, स्वागत है थोड़ा शो शो दे विच। हाँ जी मेन ते जिहड़ा उन्हां दे ट्रिप दा हैगा वा मेन परपज वो ते लगदा हैगा कि जिहड़ी डिसॉल्व करती है गई सी जिहड़े एन आर आईज दी मेरे ख्याल तो ਜਿਹੜਾ ਸਟਰਕਚਰ ਹੈਗਾ ਸੀ ਅਕਾਲੀ ਦਲ ਦਾ ਬਾਹਰਲੇ ਕੰਟਰੀਆਂ ਚ ਉਹ ਡਿਸੋਲਵ ਕਰਤਾ ਗਿਆ ਹੈਗਾ ਸੀ, ਤੇ ਉਹਦੇ ਕਰਕੇ ਉਹਨਾਂ ਨੂੰ ਮਤਲਬ ਟਾਈਟਲਸ ਵੰਡਣੇ ਹੈਗੇ ਆ ਕਿ ਅੱਛਾ ਜੀ ਤੁਸੀਂ ਸਿਟੀ ਦੇ ਬਣ ਜਾਓ, ਤੁਸੀਂ ਡਿਸਟ੍ਰਿਕਟ ਦੇ ਬਣ ਜਾਓ ਤੇ ਤੁਸੀਂ ਸਟੇਟ ਦੇ ਬਣ ਜਾਓ ਜੀ, ਤੇ ਮਤਲਬ ਮੇਨ ਤੇ ਪਰਪਸ ਇਹ ਜ਼ਿਆਦਾ ਹੈਗਾ ਵਾ। ਪਰ ਤੁਹਾਨੂੰ ਕੀ ਲੱਗਦਾ ਹਰਪ੍ਰੀਤ, ਲੋਕੀ ਉੱਥੇ ਕਿੰਨੇ ਕੁ ਤਾਵਲੇ ਆ ਇਹੋ ਜਿਹੇ ਅਹੁਦੇ ਲੈਣ ਵਾਸਤੇ, ਕਿਉਂਕਿ ਮੇਰੇ ਖਿਆਲ ਇਹਨਾਂ ਅਹੁਦਿਆਂ ਦਾ ਕੋਈ ਬਹੁਤਾ ਫਾਇਦਾ ਤੇ ਸ਼ਾਇਦ ਕੋਈ ਤਨਖਾਹ ਤਾਂ ਨਹੀਂ ਮਿਲਦੀ ਮੇਰੇ ਖਿਆਲ? ਨਹੀਂ ਕਿਉਂਕਿ ਇਹ ਤੇ ਤੁਹਾਨੂੰ ਆਪਣੀ ਬੇਸਿਕ ਪੰਜਾਬੀ ਲੋਕਾਂ ਦੀ ਸਾਈਕੀ ਸਮਝਣੀ ਪੈਣੀ ਆ ਜੀ। ਉਹਦਾ ਤੁਸੀਂ ਮੇਰੇ ਖਿਆਲ ਤੋਂ ਕੋਈ ਸ਼ਮਸ਼ਾਨ ਘਾਟ ਦਾ ਵੀ ਫੜਾ ਦੋਗੇ, ਉਹ ਵੀ ਲੋਕ ਲੈਣ ਨੂੰ ਲਾਈਨ ਲਾ ਦੂਗੇ ਉਹਦੀ ਵੀ, ਅਹੁਦੇ ਦੀ ਲੈਣ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਇਟ ਡਜ਼ਨਟ ਮੈਟਰ ਕਿ ਕੋਈ ਉਹਦੀ ਮੈਟਰ ਕਰਦਾ ਕਿ ਨਹੀਂ ਕਰਦਾ, ਅਹੁਦੇ ਦਾ ਲੋਕ ਛੱਡਦੇ ਨਹੀਂ ਹੁੰਦੇ, ਉਹ ਤੇ ਇੱਕ ਬੇਸਿਕ ਚੀਜ਼ ਹੈਗੀ ਆ। ਤੇ ਸੈਕਿੰਡ ਚੀਜ਼ ਮੈਂ ਕਹਿਣਾ ਚਾਹੂੰਗਾ ਕਿ ਜੇ ਪੋਲਿਸੀ ਤੁਸੀਂ ਗੱਲ ਕਰਦੇ ਹੋ, ਮੈਂ ਇੰਟਰਵਿਊ ਵੇਖ ਰਿਹਾ ਸੀ ਯੂਟਿਊਬ ਤੇ ਮਨਜੀਤ ਸਿੰਘ ਜੀ ਕੇ ਕੁਐਸਚਨ ਦੇ ਬਾਰੇ, ਲੋਕ ਉਹਨਾਂ ਨੂੰ ਪੁੱਛ ਰਹੇ ਸੀ ਅੱਛਾ ਜੀ ਉਹ ਜਿਹੜਾ ਆਨੰਦਪੁਰ ਦੇ ਮਤੇ ਦਾ ਕੀ ਹੋਇਆ ਕਿ ਇੰਨੇ ਸਾਲ ਲੰਘ ਗਏ ਆ ਤੇ ਆਪਾਂ ਲੜਾਈ ਕੀਤੀ ਸੀ
ਤੇ ਕਿੰਨੀ ਚ ਕਿੰਨੀ ਵਾਰ ਚ ਆਏ ਤੇ ਓਹਦਾ ਕੀ ਬਣਿਆ। ਫਿਰ ਉਹ ਆਂਸਰ ਦੇ ਰਹੇ ਸੀ ਕਿ ਹਾਂ ਜੀ ਅੱਜ ਚੁੱਕਦੇ ਹਾਂ ਜੀ ਕਿ ਆਨੰਦਪੁਰ ਮਤੇ ਦੀ ਵਨ ਆਫ ਦੀ ਪੁਆਇੰਟ ਹੈਗਾ ਵਾ ਕਿ ਵੀ ਫੈਡਰਲ ਸਟਰਕਚਰ ਲਿਆਓ ਤੇ ਮੋਰ ਐਂਡ ਮੋਰ ਪਾਵਰਸ ਦਓ ਲੋਕਾਂ ਨੂੰ ਤੇ ਹਾਂ ਤੇ ਜੀ ਸੈਂਟਰ ਗੌਰਮੈਂਟ ਦੇ ਨਾਲ ਚੁੱਕਦੇ ਹਾਂ ਤੇ ਪਰ ਪ੍ਰੋਬਲਮ ਇਹ ਹੈਗੀ ਆ ਕਿ ਜਿੰਨੀ ਥੋੜੀ ਬਹੁਤੀ ਪਾਵਰ ਇਹਨਾਂ ਕੋਲ ਹੈਗੀ ਆ ਉਹ ਫੈਡਰਲ ਸਟਰਕਚਰ ਤੁਹਾਨੂੰ ਘੱਟੋ ਘੱਟ ਪੰਜਾਬ 'ਚ ਦਿਖਾਈ ਦਿੰਦਾ ਵਾ। ਉਹਦੇ ਬਾਅਦ 'ਚ ਦੀ ਗੱਲ ਆ ਜਦੋਂ ਸੈਂਟਰ ਤੋਂ ਫੈਡਰਲ ਸਟਰਕਚਰ ਮੋਰ ਪਾਵਰ ਸਟੇਟਸ ਨੂੰ ਆਊਗੀਆਂ, ਪਰ ਜਿੰਨੀਆਂ ਸਟੇਟਸ ਕੋਲ ਪਾਵਰ ਆ ਉਹ ਤੁਹਾਨੂੰ ਲੋਕਾਂ ਦੇ ਲੈਵਲ 'ਤੇ ਦਿਸਦੀ ਹੈ ਕਿੱਥੇ? ਉਹ ਫਿਰ ਪੋਲਿਸੀ ਲੈਵਲ ਦਾ ਫਿਰ ਕੋਈ ਮਤਲਬ ਨਹੀਂ ਰਹਿ ਜਾਂਦਾ, ਸਿਰਫ ਜੇ ਗੱਲੀਬਾਤੀ ਚੀਜ਼ ਲੰਘਾਉਣੀ ਹੋਵੇ। ਹਰਪ੍ਰੀਤ ਜੀ ਬਿਲਕੁਲ, ਬੜਾ ਤੁਸੀਂ ਅਹਿਮ ਇਸ਼ੂ ਲੈ ਕੇ ਆਏ ਜੇ, ਔਰ ਤੁਸੀਂ ਰੇਜ਼ ਕੀਤਾ ਵਾ ਕਿ ਕਿਸੇ ਕਾਲਰ ਨੇ ਮਨਜੀਤ ਸਿੰਘ ਜੀਕਰ ਨੂੰ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਬਾਰੇ ਪੁੱਛਿਆ ਅਤੇ ਉਹਨਾਂ ਨੇ ਕਿਹਾ ਕਿ ਵਾਕਈ ਅਸੀਂ ਫੈਡਰਲ ਸਟਰਕਚਰ ਦੀ ਜਿਹੜੀ ਹੈ ਗੱਲ ਕਰਦੇ ਹਾਂ। ਦੇਖੋ ਸਿਰਫ ਗੱਲ ਕਰਨ ਦਾ ਮਤਲਬ ਨਹੀਂ ਕੋਈ ਹੁੰਦਾ, ਲੋਕ ਤੁਹਾਡੇ ਨਾਲ ਤਲ ਜੁੜਦੇ ਆ ਜੇ ਤੁਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਉਹ ਮਸਲੇ ਨੂੰ ਚੁੱਕੋ। ਤੁਹਾਨੂੰ ਯਾਦ ਹੋਊਗਾ ਕੁਝ ਸਾਲ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਇੱਥੇ ਸੀ, ਉਹਨਾਂ ਨੇ ਪਾਣੀਆਂ ਦੇ ਮਸਲੇ 'ਤੇ, ਜਿਹੜਾ ਪਾਣੀਆਂ ਦੀ ਵੰਡ ਦਾ ਮਸਲਾ ਜਿਹੜਾ ਵਾ ਉਹਦੇ 'ਤੇ ਉਹਨਾਂ ਨੇ ਵਿਧਾਨ ਸਭਾ ਦੇ 'ਚ ਇੱਕ ਰੈਜ਼ੋਲੂਸ਼ਨ ਪਾਸ ਕਰਤੀ। ਹਾਲੀ ਉਦੋਂ UPA ਅਤੇ ਕਾਂਗਰਸ ਦੀ ਸਰਕਾਰ ਸੀ ਦਿੱਲੀ ਦੇ ਵਿੱਚ, ਲੇਕਿਨ ਉਹਨਾਂ ਨੂੰ ਲੱਗਾ ਕਿ ਇਹ ਪੰਜਾਬ ਦੇ ਹਿੱਤ ਦੀ ਗੱਲ ਆ ਅਤੇ ਉਹਨਾਂ ਨੇ ਉਹ ਰੈਜ਼ੋਲੂਸ਼ਨ ਪਾਸ ਕਰਤੀ ਔਰ ਸਾਰੀਆਂ ਪਾਰਟੀਆਂ ਨੂੰ ਰੈਜ਼ੋਲੂਸ਼ਨ ਸਪੋਰਟ ਕਰਨੀ ਪਈ। ਸੋ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਇਹ ਜਿਹੜੇ ਲੋਕਾਂ ਨੇ ਇਹ ਫੈਡਰਲ ਸਟਰਕਚਰ ਦੀ ਗੱਲ ਕੀਤੀ ਆ, ਕੀ ਉਹਨਾਂ ਨੇ ਅਸੈਂਬਲੀ ਦੇ ਵਿੱਚ ਲਗਾਤਾਰ ਰੈਜ਼ੋਲੂਸ਼ਨਸ ਪਾਸ ਕੀਤੀਆਂ ਵਾ? ਕੀ ਉਹਨਾਂ ਨੇ ਬਾਕੀ ਸਟੇਟਾਂ ਦੇ ਨਾਲ ਮਿਲ ਕੇ ਉੱਥੇ ਇਹੋ ਜਿਹੀਆਂ ਰੈਜ਼ੋਲੂਸ਼ਨਸ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਆ? ਜੇ ਵਾਕਈ ਸਾਡੀਆਂ ਸਾਰੀਆਂ ਸਟੇਟਾਂ ਦੇ ਵਿੱਚੋਂ ਮੈਜੋਰਿਟੀ ਆਫ ਦੀ ਸਟੇਟਸ ਜੇ ਇਹੋ ਜਿਹੀਆਂ ਰੈਜ਼ੋਲੂਸ਼ਨਸ ਪਾਸ ਕਰ ਦੇਣ ਤਾਂ ਮੇਰੇ ਖਿਆਲ ਸੈਂਟਰ ਕੋਲ ਵੀ ਕੋਈ ਆਪਸ਼ਨ ਨਹੀਂ ਗੀ, ਵਾਕਈ ਸਟੇਟਸ ਨੂੰ ਹੋਰ ਪਾਵਰਸ ਦੇਣੀਆਂ ਪੈਣਗੀਆਂ। ਸੋ ਸਿਰਫ ਗੱਲੀ ਬਾਤੀ ਇਹ ਪਾਵਰਸ ਨਹੀਂ ਮਿਲਦੀਆਂ। ਹਰਪ੍ਰੀਤ ਜੀ ਤੁਸੀਂ ਵੀ ਸਹਿਮਤ ਜੀ ਮੇਰੇ ਖਿਆਲ ਇਸ ਚੀਜ਼ ਦੇ ਨਾਲ, ਇਹਦੇ ਵਾਸਤੇ ਇੱਕ ਕਿਸੇ ਨਾ ਕਿਸੇ ਲੈਵਲ 'ਤੇ ਲੋਕਤੰਤਰੀ ਲੈਵਲ 'ਤੇ ਇੱਕ ਪੀਸਫੁਲ ਤਰੀਕੇ ਨਾਲ ਇਹ ਮਸਲੇ ਜਿਹੜੇ ਆ ਉਹ ਚੁੱਕਣੇ ਪੈਂਦੇ ਆ। ਖੈਰ ਹਰਪ੍ਰੀਤ ਜੀ ਬਹੁਤ ਬਹੁਤ ਧੰਨਵਾਦ, ਦੇਖਦੇ ਹਾਂ ਅਗਲੇ ਸਾਡੇ ਕਾਲਰ ਜਿਹੜੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ ਹਾਂਜੀ ਹੈਲੋ ਸੰਧੂ ਸਾਹਿਬ। ਹਾਂਜੀ ਹਾਂਜੀ ਭਾਈ ਸਾਹਿਬ। ਮੈਂ ਜੀ ਬਚਿੱਤਰ ਸਿੰਘ ਬੋਲਦਾ ਜੀ, ਅਡਿਆਨਾ ਸਟੇਟ ਤੋਂ, ਅਮਰੀਕਾ ਤੋਂ। ਹਾਂਜੀ ਹਾਂਜੀ ਬਚਿੱਤਰ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਆਪਾਂ ਗੱਲ ਕਰ ਰਹੇ ਹਾਂ ਅਕਾਲੀ ਲੀਡਰਾਂ ਦੇ ਵਿਜ਼ਿਟ ਬਾਰੇ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ? ਦੇਖੋ ਜੀ ਮੇਰਾ ਵਿਚਾਰ ਇਹ ਹੈ ਭਈ ਇਹ ਅਕਾਲੀ ਲੀਡਰ, ਹੈਲੋ ਹਾਂਜੀ ਹਾਂਜੀ ਬਿਲਕੁਲ ਔਨ ਏਅਰ ਜੀ ਤੁਸੀਂ। ਓਕੇ ਜੀ, ਤੇ ਇਹ ਇੱਥੇ ਅਮਰੀਕਾ ਦੇ ਵਿੱਚ ਆਏ ਆ, ਹਾਂ ਹਾਂ ਵੈਲਕਮ। ਪਰ ਮੈਨੂੰ ਮੇਰਾ ਇਹਨਾਂ ਨੂੰ ਸਵਾਲ ਹੈ ਜੀ ਭਈ ਦੇਖੋ ਇੱਥੇ ਸਾਡੀਆਂ, ਅਸੀਂ ਜਿਹੜੇ ਬਾਹਰ ਬੰਦੇ ਬੈਠੇ ਹਾਂ ਸਾਡੀਆਂ ਵੋਟਾਂ ਤਾਂ ਹੈ ਨਹੀਂ ਜੀ, ਵੋਟਾਂ ਹੈਗੀਆਂ ਸਾਡੇ ਪਿੱਛੇ ਘਰਦਿਆਂ ਦੀਆਂ, ਕਿਸੇ ਦੇ ਭੈਣ ਦੀ, ਕਿਸੇ ਦੇ ਭਰਾ ਦੀ, ਕਿਸੇ ਦੇ ਮਾਈ ਬਾਪ ਦੀ, ਪਰ ਇਹ ਉਹਨਾਂ ਦੀ ਗੱਲ ਨਹੀਂ ਸੁਣਦੇ ਕੋਈ ਵੀ। ਸਾਡੇ ਜਿਹੜੇ ਪਿੱਛੇ ਪਰਿਵਾਰ ਆ ਉਹਨਾਂ ਦੀ ਸੰਧੂ ਸਾਹਿਬ ਇਹ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਮੈਂ ਤੁਹਾਨੂੰ ਆਪਣਾ ਮਸਲਾ ਦੱਸਦਾ ਜੀ। ਮੈਂ ਆਪਣੇ ਭਰਾ ਦੇ ਨਾਂ ਦੇ ਵਿੱਚ ਇੱਕ ਨਾ ਸੋਧ ਕਰਾਉਣੀ ਸੀ। ਓਕੇ। ਔਰ ਮੇਰੀ ਅਕਾਲੀਆਂ ਦੀ ਵਿੱਚ ਫਰਮਾਇਸ਼ ਵੀ ਸੀਗੀ ਤੇ ਫਰਮਾਇਸ਼ ਦੇ ਨਾਲ ਮੈਨੂੰ 20,000 ਰੁਪਇਆ ਦੇਣਾ ਪਿਆ ਰਿਸ਼ਵਤ ਪਟਵਾਰੀ ਨੂੰ। ਸੰਧੂ ਸਾਹਿਬ ਮੇਰੇ ਤੇ 5 ਹੋਰ ਮੰਗਿਆ, ਫਿਰ ਉਹ ਮੇਰੇ ਨਾਂ ਦੀ ਸੋਧ ਹੋਈ ਆ। ਬਾਕੀ ਇਹ ਜਿਹੜੇ ਇਹਨਾਂ ਦੇ ਇੱਥੇ ਇਹਨਾਂ ਜਿਹਨਾਂ ਕੋਲ ਆਏ ਆ ਉਹ ਵੀ ਤੁਹਾਡਾ ਪ੍ਰੋਗਰਾਮ ਸੁਣਦੇ ਹੋਣੇ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਇਸ ਪਾਰਟੀ ਦੇ ਵਿੱਚ ਬੀਬੀ ਜਗੀਰ ਕੌਰ ਨੇ ਆਪਣੀ ਲੜਕੀ ਮਾਰੀ, ਜਿਹੜਾ ਉਹਦੇ ਪੇਟ ਵਿੱਚ ਬੱਚਾ ਸੀਗਾ ਜਾਂ ਧੀ ਜਾਂ ਪੁੱਤ ਉਹ ਮਾਰਿਆ, ਫਿਰ ਇਹਦੇ ਅੰਦਰ ਸੁੱਚਾ ਸਿੰਘ ਲਗਾਇਆ ਉਹਨੂੰ ਕੈਦ ਹੋਈ ਆ, ਬੀਬੀ ਜਗੀਰ ਸਿੰਘ ਕੌਰ ਨੂੰ ਕੈਦ ਹੋਈ ਆ, ਤੋਤਾ ਸਿੰਘ ਨੂੰ ਕੈਦ ਹੋਈ ਆ, ਇਹਨਾਂ ਦੇ ਸਾਰੇ ਬੰਦੇ ਤਾਂ ਅਦਾਲਤਾਂ ਦੇ ਵਿੱਚ ਚੱਕਰ ਲਾਉਂਦੇ ਫਿਰਦੇ ਆ, ਸਾਰੇ ਭ੍ਰਿਸ਼ਟ ਆ, ਮੁਸ਼ਕ ਇਹਨਾਂ 'ਤੇ ਆਉਂਦਾ ਆ। ਸਾਡਾ ਇੱਥੇ ਜਿਹੜਾ ਦੇਸ਼ ਆ ਹਵਾ ਪਾਣੀ ਬਹੁਤ ਛਾਪਦਾ, ਸਾਡਾ ਹਵਾ ਪਾਣੀ ਖਰਾਬ ਕਾਹਨੂੰ ਕਰਨਾ ਇਹ ਆ? ਮੈਂ ਤਾਂ ਇਹਨਾਂ ਤੋਂ ਇਹੀ ਪੁੱਛਣਾ ਚਾਹੁੰਦਾ ਸਰਦੀ ਸਾਹਿਬ ਜੀ। ਬਚਿੱਤਰ ਸਿੰਘ ਜੀ ਆਪਣੇ ਵਿਚਾਰ ਰੱਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਥੋੜ੍ਹੀ ਜਿਹੀ ਇਹਦੇ 'ਚ ਇੰਨੀ ਕੁ ਕਰੈਕਸ਼ਨ ਜ਼ਰੂਰ ਕਰਨੀ ਚਾਹੁੰਦਾ ਕਿ ਤੁਸੀਂ ਕਿਹਾ ਵਾ ਵੀ ਵੋਟਾਂ NRIs ਦੀਆਂ ਨਹੀਂ ਹਨ, ਸਿਰਫ ਉਹਨਾਂ NRIs ਦੀਆਂ ਵੋਟਾਂ ਉੱਥੇ ਨਹੀਂ ਗਈਆਂ ਜਿਹੜੇ ਉੱਥੋਂ ਦੇ ਸਿਟੀਜ਼ਨ ਨੇ, ਜਿਹੜੇ ਇੰਡੀਅਨ ਪਾਸਪੋਰਟ ਹੋਲਡਰ ਆ ਭਾਵੇਂ ਉਹ ਬਾਹਰਲੇ ਮੁਲਕਾਂ 'ਚ ਵੀ ਰਹਿੰਦੇ ਆ, ਉਹਨਾਂ ਦੀਆਂ ਵੋਟਾਂ ਹਾਲੀ ਹੈਗੀਆਂ ਵਾ। ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣੀਆਂ ਵੋਟਾਂ ਬਣਾ ਕੇ ਵੋਟਾਂ ਇੱਥੇ ਪਾਉਣ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹੁਣ ਕੋਸ਼ਿਸ਼ ਇਹ ਆ ਵੀ ਪ੍ਰੋਕਸੀ ਵੋਟਿੰਗ ਜਾਂ ਪੋਸਟਲ ਬੈਲਟ ਦੇ ਜ਼ਰੀਏ ਵੀ
वो वोटां अपनियां पा सकन। बाकी तुसीं जानकारी जिहड़ी शेयर कीती आ भी अपने भरा दे नां दे सोध करन वास्ते, नां दे विच सोध करन वास्ते भी तुहानूं 20,000 ते फिर 5,000 होर 25,000 रुपया देना पिया, बड़ी अफसोस की गल आ। असीं चाहुंदे आ कि जिहड़े ये सज्जन उत्थे गए आ अकाली दल दे, ये उत्थों दे लोकां दीआं गल्लां जरूर सुण, उहनां नूं असलीयत पता लगे भी आह असलीयत आ। और इहदे नाल नाल मेरे ख्याल ये भी उन्होंने चाहिए वा कि ये जी सारिया डिटेल्स लिख के जो अपनी रिपोर्ट देंगे वो चीज़ा जरूर दर्ज कर, सो दैट इतों की लीडरशिप में यह जो लगता वा कि उत्थे गलत प्रचार हो रहा वा, उन्होंने लगे भी ये गलत प्रचार नहीं हो रहा, उत्थे करीब करीब सही पिक्चर लोगों बिल्कुल है। मैं हूँ तक ये देख रहा वा, मैं अपने श्रोतों एक अपील करनी चाहता वा, हूँ तक मैं देख रहा भी जिन्हें कॉलरस ने हूँ तक कॉल की आ सारे ही वो इन अकाली लीडरस के एक तरीके आलोचना कर रहे हैं जिड़े उत्थे पहुंचे है, पर मेरे ख्याल उन्हों का कुछ लोग स्वागत भी जरूर कर रहे होंगे। सो मैं चाहना वा जे कोई यहोजा सज्जन आ जिन्हें उन्हों का स्वागत किया वा, जो सोचता वा कि वो जो कर रहे हैं एटलीस्ट कोशिश कर रहे हैं, चंगी कोशिश कर रहे हैं, वो भी जरूर कॉल करके अपने विचार बाकियों के नाल जरूर सांझे करन। मैं नहीं चाहता कि ये फेयर फीलिंग ये होवे कि असी सिर्फ इन्हां दे खिलाफ ही हाँ, सानू असी किसी के खिलाफ नहीं, साडा किसी पार्टी नाल कोई लेना देना नहीं, साडी कोशिश ये आ कि जो हकीकत आ वो लोगों के अगे पेश की जाए। जे कोई कॉलर ये गल कॉल करके दसना चाहता वा कि ये बड़ा चंगा काम हो रहा वा, वो भी जरूर अपने विचार सांझे करन, सो दैट बाकी लोग भी वो रिएक्ट कर सकन, अपने विचार जिहड़े आ वो जरूर दे सकन। एक होर कॉल लैके फिर असी दूजी ब्रेक लवेंगे, उस तो बाद वापस आवेंगे। हैलो, हाँ जी, सत श्री अकाल जी संधु साहब। सत श्री अकाल जी, मैं अजीत सिंह सूच बोलता कैलिफोर्निया। हाँ जी, हाँ जी अजीत सिंह जी, स्वागत है शो दे विच, दसो की विचार आ। हाँ जी भाई साहब जी, बेनती इस तरह हैगी आ भी अज तो कुछ 20-25 साल पहला गल लीए तो जो बादल साहब आए थे उदों तो मैं गल सुन रहा, मैं खेतीबाड़ी करते सुन आ रहा है पंजाब नूं कैलिफोर्निया बना देना। तुसीं भी इत्थे आए सवाल रखे कि पंजाब नूं कैलिफोर्निया बनना चाहिए या नहीं बनना चाहिए। सारे लोगों ने कहा पंजाब जो है पंजाब नूं पंजाब ही रहन दिओ, अगे बहुत छेड़छाड़ ना होई होर इहनूं खराब ना करो। हुण जिहड़े सज्जन मित्र इत्थे आए आ किसी भी पार्टी दे महकमे दे हैगे आ उन्हां दा जिहड़ा स्वागत करना, जिहड़े इत्थे कट वट होणे आ 100 या 2,000 बंदा इकट्ठा होण जो भी होणे आ इह उहनां दे अपने बंदे इकट्ठे होणे आ, इन्हों के अपने लीडर जेडे इतने बनाए उन्होंने प्रेजिडेंट वाइस प्रेजिडेंट सैकटरी जो भी है उन्होंने अपने बंद का स्वागत करना। किसी आम आदमी पार्टी का उसे कोई सवाल उठा ही नहीं सकता, ये तुहानू भी पता पंजाब जो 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 दर्शन गुरु संगत दर्शन हो रहा है उसके बीच भी सारे उन्होंने अपने बंद जो पिंड जा रहे तो उन्होंने जेडे लीडर उन्होंने अपना बंदा जोड़ा फायदा हो रहा, जिहदा बिल्कुल जिहदा जिस बेचारे की लोड़ है उस बंदी सुनाई है नहीं कितने भी, बिल्कुल सुनाई है नहीं। ਤੁਸੀਂ ਸਾਤੋਂ ਸਿਆਣੇ ਆ, ਤੁਸੀਂ ਪੰਜਾਬ ਇੰਡੀਆ ਹਿੰਦੁਸਤਾਨ ਦੁਨੀਆ ਘੁੰਮ ਕੇ ਦੇਖੀ ਆ, ਤੁਹਾਤੋਂ ਸਿਆਣਾ ਉੱਪਰ ਕੌਣ ਹੋ ਸਕਦਾ, ਤੁਹਾਨੂੰ ਪੂਰੀ ਦੀ ਪੂਰੀ ਹਾਲਾਤ ਬਾਰੇ ਤੁਹਾਨੂੰ ਪਤਾ। ਬੇਸ਼ੱਕ ਉੱਥੇ ਥਾਣੇ ਵੀ ਬਣ ਗਏ ਆ, ਬੇਸ਼ੱਕ ਉੱਥੇ ਕੁਛ ਵੀ ਬਣ ਗਿਆ, ਥਾਣੇ NRA ਬਣ ਗਏ, NRA ਬਣ ਦਾ ਬੰਦੇ ਤਾਂ ਉਹ ਹੀ ਆ, ਬੰਦੇ ਇੱਥੋਂ ਜਾ ਕੇ ਇੱਥੇ ਬਿਠਾ ਦਿੱਤੇ ਆ, ਬੰਦੇ ਦੀ ਰੂਹ ਤਾਂ ਬਦਲੀ ਨਹੀਂ, ਬੰਦੇ ਦਾ ਬਾਹਰੋਂ ਆਏ ਨੀ ਗੇ, ਰਿਸ਼ਵਤ ਉਹਨਾਂ ਦੇ ਖੂਨ ਦੇ ਵਿੱਚ ਹੈਗੀ ਆ, ਸਾਰਾ ਕੁਛ ਉਹਨਾਂ ਗਾਲਾਂ ਕੱਢੀਆਂ ਉਹਨਾਂ ਖੂਨ ਦੇ ਵਿੱਚ ਹੈਗੀਆਂ। ਅਜੀਤ ਸਿੰਘ ਜੀ, ਜਿਹੜੀ ਗੱਲ ਜਿਹੜੀ ਤੁਸੀਂ ਕੀਤੀ ਆ ਵੀ ਇਹਨਾਂ ਦੇ ਆਪਣੇ ਬੰਦੇ ਹੀ ਉਹਨਾਂ ਮੀਟਿੰਗਾਂ ਦੇ ਵਿੱਚ ਜਾਂਦੇ ਆ, ਉਹਦਾ ਤਾਂ ਕੋਈ ਫਾਇਦਾ ਨਹੀਂ ਗਾ, ਉਹ ਤਾਂ ਉਹਨਾਂ ਦੇ ਨਾਲ ਪਹਿਲਾਂ ਹੀ ਜੁੜੇ ਆ। ਕੋਸ਼ਿਸ਼ ਉਹਨਾਂ ਨੂੰ ਇਹ ਕਰਨੀ ਚਾਹੀਦੀ ਆ ਵੀ ਜਿਹੜੇ ਉਹਨਾਂ ਦੀ ਆਲੋਚਨਾ ਕਰਦੇ ਆ, ਵਿਰੋਧ ਕਰਦੇ ਆ, ਨਿਖੇਧੀ ਕਰਦੇ ਆ, ਜਿਹੜੇ ਉਹਨਾਂ ਦੀ ਕ੍ਰਿਟੀਸਿਜ਼ਮ ਕਰਦੇ ਆ, ਉਹਨਾਂ ਨੂੰ ਮਿਲ ਕੇ ਉਹਨਾਂ ਦੀ ਗੱਲ ਸੁਣੀ ਜਾਵੇ। ਮੈਂ ਹੁਣ ਦੁਬਾਰਾ ਅਪੀਲ ਕਰ ਰਿਹਾ ਵਾਂ ਵੀ ਜੇ ਕੋਈ ਸੱਜਣ ਇਹ ਜੋ ਵਿਚਾਰ ਸਾਹਮਣੇ ਆ ਰਹੇ ਆ ਇਹਨਾਂ ਦੇ ਉਲਟ ਕੋਈ ਵਿਚਾਰ ਰੱਖਣਾ ਚਾਹੁੰਦਾ ਵਾ ਤਾਂ ਉਹ ਵੈਲਕਮ ਆ, ਉਹ ਜ਼ਰੂਰ ਸਾਨੂੰ ਕਾਲ ਕਰਕੇ, ਸਾਡੀ ਕਾਲ ਕੋਈ ਸੈਂਸਰ ਨਹੀਂ ਹੋ ਰਹੀ, ਜਿਹੜੀ ਵੀ ਕਾਲ ਸਾਨੂੰ ਆ ਰਹੀ ਆ ਹੋਲਡ ਜ਼ਰੂਰ ਕਰਨਾ ਪੈਂਦਾ ਕਿਉਂਕਿ ਕਈ ਵਾਰ ਸਾਡੇ ਕੋਲ 3 ਲਾਈਨਸ ਹੈ, ਕਈ ਵਾਰ ਜ਼ਿਆਦਾ ਲੋਕ ਕਾਲ ਕਰਨ ਲੱਗ ਪੈਂਦੇ ਆ ਔਰ ਸਾਰੇ ਕਾਲਸ ਲੈ ਨਹੀਂ ਸਕਦੇ, ਲੇਕਿਨ ਸਾਡੀ ਕੋਸ਼ਿਸ਼ ਜ਼ਰੂਰ ਹੋਊਗੀ ਕਿਸੇ ਤਰੀਕੇ ਦਾ ਵਿਚਾਰ ਵੀ ਆ ਉਹ ਜ਼ਰੂਰ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰੀਏ। ਜੀ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਅਸੀਂ ਇਹ ਮਸਲਾ ਜਿਹੜੇ ਅਕਾਲੀ ਲੀਡਰਸ ਬਾਹਰ ਗਏ ਆ ਇਹ ਮਸਲਾ ਜਿਹੜਾ ਵਾ ਇਸੇ ਤਰ੍ਹਾਂ ਹੀ ਵਿਚਾਰਦੇ ਰਹਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਜਿਹੜੀ ਆਪਾਂ ਕੁਝ ਦਿਨ ਪਹਿਲਾਂ ਪੰਜਾਬ ਦੀਆਂ ਸੜਕਾਂ ਬਾਰੇ ਗੱਲ ਕੀਤੀ ਸੀ ਉਸ ਉੱਪਰ ਮਿਸ਼ੀਗਨ ਮੈਸਕੀਗਨ ਤੋਂ ਕੁਲਵਿੰਦਰ ਸਿੰਘ ਰਾਏ ਨੇ ਇੱਕ ਈਮੇਲ ਭੇਜੀ ਹੈ। ਉਹਨਾਂ ਕਿਹਾ ਹੈ ਕਿ 2017 ਦੀਆਂ ਚੋਣਾਂ ਨੂੰ ਲੈ ਕੇ ਹੁਣ ਕਈ ਸੜਕਾਂ ਦੀ ਮੁਰੰਮਤ ਦਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਗਿਆ ਵਾ। ਇਹ ਕੰਮ ਉਹ ਕਹਿੰਦੇ ਆ ਵੀ ਬੜੇ ਮਹੀਨਿਆਂ ਤੋਂ ਰੁਕਿਆ ਸੀ, ਚਲੋ ਜੇ ਚੋਣਾਂ ਕਰਕੇ ਇਸੇ ਬਹਾਨੇ ਜੇ ਸੜਕਾਂ ਦੀ ਮੁਰੰਮਤ ਹੋ ਜਾਂਦੀ ਆ ਤਾਂ ਇਹ ਵੀ ਬਹੁਤ ਚੰਗੀ ਗੱਲ ਆ। ਇਹਨਾਂ ਅਤੇ ਹੋਰ ਮਸਲਿਆਂ 'ਤੇ ਮੈਨੂੰ ਬਹੁਤ ਸਾਰੀਆਂ ਈਮੇਲਸ ਆਈਆਂ ਵਾਂ,
अज तो शायद समा नहीं होगा क्योंकि साढ़े नाल कुछ कॉलर जुड़े हैं उन्होंने मैं गल सुननी चाहना वा, पर अगले दिनों के मैं कोशिश करूँगा कि एक एक दो दो ईमेल्स जिहड़ियां वा लैके रोज़ इस सारियां ईमेल्स के जिहड़े विचार है वह भी तुहाडे नाल सांझे करा। कुछ सज्जन साढ़े नाल जुड़े आ, देखते हैं जिहड़ा असीं अज दा मसला वा इहदे ते उहनां दे की विचार है। अज असीं जिहड़ा विचार कर रहे हैं वह है कि जिहड़े अकाली दल दे लीडर बाहरले मुल्कां च गए आ उहदा किन्ना कु फायदा अकाली दल नूं हो सकदा वा। हैलो ਕੱਲ ਮੈਂ ਡਾਕਟਰ ਸੁਰਿੰਦਰ ਸਿੰਘ ਗਿੱਲ ਬੋਲ ਰਿਹਾ ਮੈਰੀਲੈਂਡ ਤੋਂ। ਹਾਂਜੀ ਡਾਕਟਰ ਸੁਰਿੰਦਰ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਵਿਚਾਰ ਹੈ ਤੁਹਾਡਾ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮੈਰੀਲੈਂਡ ਸਮਾਗਮ ਹੋਇਆ ਮੈਂ ਉਹਦੇ ਵਿੱਚ ਹਾਜ਼ਰ ਸੀ ਜੀ, ਔਰ ਇੱਕ ਗੱਲ ਕਹਾਂਗਾ ਕਿ ਮੈਟਰੋਪੋਲੀਟਨ ਦੇ ਪੜ੍ਹੇ ਲਿਖੇ ਆਦਮੀ ਜਿਹੜੇ ਹੈ ਉਹ ਸਮਾਗਮ ਵਿੱਚ ਆਏ ਸੀ ਔਰ ਉਹਨਾਂ ਨੇ ਜਿਹੜੇ ਸਵਾਲ ਪੁੱਛੇ ਹੈ ਜੀ ਬੜੇ ਅੱਛੇ ਪੁੱਛੇ ਆ, ਉਹਨਾਂ ਦਾ ਜਿਹੜਾ ਜਵਾਬ ਦਿੱਤਾ ਮੈਂ ਦੱਸਦਾ ਕਿ ਤਿੰਨ ਸਵਾਲ ਜਿਹੜੇ ਆ ਉਹਨਾਂ ਨੇ ਮੇਜਰ ਪੁੱਛੇ। ਇੱਕ ਤੇ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਵਿਅਕਤੀਆਂ ਨੇ ਅਸੈਲਮ ਇੱਥੇ ਲਈ ਹੋਈ ਹੈ ਉਹਨਾਂ ਨੂੰ ਪਾਸਪੋਰਟ ਨਹੀਂ ਮਿਲਦੇ ਜੀ, ਉਹਦੇ ਤੇ ਇਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਅਸੈਲਮ ਨੂੰ ਇਕਨੋਮਿਕ ਅਸੈਲਮ ਡਿਕਲੇਅਰ ਕਰਵਾ ਕੇ ਤੇ ਪਾਸਪੋਰਟ ਜਿਹੜੇ ਆ ਉਹ ਦਵਾਵਾਂਗੇ। ਔਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਜੀ ਨੇ ਸਟੇਜ ਤੋਂ ਕਿਹਾ ਕਿ ਮੈਂ ਪਾਰਲੀਮੈਂਟ 'ਚ ਸਵਾਲ ਉਠਾਵਾਂਗਾ। ਓਕੇ, ਦੂਸਰਾ ਮਸਲਾ ਜਿਹੜਾ ਹੈ ਕਿ ਜੀ ਕੇ ਸਿੰਘ ਜੀ ਪਿਛਲੀ ਵਾਰ ਆਏ ਸੀ ਉਹ ਇੱਕ ਵਾਅਦਾ ਕਰਕੇ ਗਏ ਸੀ ਸਟੇਜ ਤੋਂ ਕਿ ਕਰਤਾਰਪੁਰ ਮਾਰਗ ਦਾ ਜਿਹੜਾ ਏਜੰਡਾ ਹੈ ਉਹ ਮੈਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਾਸ ਕਰਵਾ ਕੇ ਤੁਹਾਨੂੰ ਦਿਆਂਗਾ, ਜਿਹੜਾ ਕਿ ਆਲਰੇਡੀ ਵਿਧਾਨ ਸਭਾ 'ਚ ਅਤੇ ਐਸ ਜੀ ਪੀ ਸੀ ਅੰਮ੍ਰਿਤਸਰ ਨੇ ਪਾਸ ਕੀਤਾ ਜੀ, ਉਹ ਪਾਸ ਕਰਵਾ ਕੇ ਅਤੇ ਸਾਨੂੰ ਉਹਦੀ ਕਾਪੀ ਦੇ ਕੇ ਗਏ ਹੈ। ਕੀਤਾ ਹੈ ਕਿ ਪੰਜਾਬ ਨੂੰ ਸਿਸਟਰ ਸਟੇਟ ਮੈਰੀਲੈਂਡ ਨਾਲ ਬਣਾਇਆ ਜਾਵੇ। ਇਹ ਮਸਲਾ ਅਸੀਂ ਉਪ ਚੀਫ ਮਿਨਿਸਟਰ ਸੁਖਬੀਰ ਸਿੰਘ ਬਾਦਲ ਜੀ ਨੂੰ 8 ਸਾਲ ਪਹਿਲੇ ਧਿਆਨ 'ਚ ਲਿਆਂਦਾ ਸੀ, ਉਹਨਾਂ ਨੇ ਠੰਡੇ ਬਸਤੇ ਵਿੱਚ ਪਾ ਦਿੱਤਾ ਸੀ। ਅਸੀਂ ਫਿਰ ਰੇਜ਼ ਕੀਤਾ ਹੈ ਕਿ ਜੇ ਇਹ ਮਸਲਾ ਜਾਂ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ ਤੁਸੀਂ ਐਜ਼ ਟ੍ਰੀਟੀ ਸਾਈਨ ਕਰਕੇ ਪੰਜਾਬ ਦੀ ਬਿਹਤਰੀ ਲਈ ਨਾ ਕਦਮ ਉਠਾਇਆ ਅਤੇ ਅਸੀਂ ਅਗਲੀ ਵਾਰ ਤੁਹਾਨੂੰ ਇੱਥੇ ਨਹੀਂ ਆਉਣ ਦੇਵਾਂਗੇ। ਚੌਥਾ ਮਸਲਾ ਜਿਹੜਾ ਸਰ ਉਹ ਅਸੀਂ ਇਹ ਕਿਹਾ ਕਿ ਬਾਪੂ ਸੂਰ ਸਿੰਘ ਜੀ ਇੰਨੇ ਚਿਰ ਦੇ ਬੈਠੇ ਹੋਏ ਹੜਤਾਲ ਤੇ ਜੀ, ਔਰ ਉਹਨਾਂ ਦਾ ਅਕਾਲੀ ਦਲ ਦਾ ਕੋਈ ਬੰਦਾ ਪਤਾ ਲੈਣ ਨਹੀਂ ਗਿਆ। ਮੈਂ ਇਹ ਉਹਨਾਂ ਨੂੰ ਕਿਹਾ ਕਿ ਇਹ ਹੜਤਾਲ ਖਤਮ ਨਹੀਂ ਹੋਣੀ, ਇਹ ਇੱਕ ਮੁਹਿੰਮ ਬਣ ਜਾਣੀ ਹੈ, ਉਹਨਾਂ ਤੋਂ ਬਾਅਦ ਕੁਝ ਹੋਰ ਵਿਅਕਤੀ ਜਿਹੜੇ ਹੈ ਉਹ ਬੈਠਣਗੇ ਔਰ ਜੇ ਉਹਨਾਂ ਨੂੰ ਚੱਕਿਆ ਤੇ ਉਹ ਸਾਈਨੇਟ ਖਾ ਕੇ ਮਰ ਜਾਣਗੇ। ਇਸ ਨੂੰ ਨਿਪਟਾਓ ਨਹੀਂ ਤੇ ਅਕਾਲੀ ਸਰਕਾਰ ਜਿਹੜੀ ਹੈ ਉਹ ਖਤਮ ਹੋ ਜਾਏਗੀ ਜੀ। ਨਹੀਂ, ਬਹੁਤ ਚੰਗੀ ਗੱਲ ਹੈ ਜੀ, ਬੜੇ ਚਾਰੇ ਬੜੇ ਅਹਿਮ ਮਸਲੇ ਜਿਹੜੇ ਉੱਥੇ ਚੁੱਕੇ ਗਏ ਆ ਔਰ ਮੈਨੂੰ ਬੜੀ ਖੁਸ਼ੀ ਆ ਕਿ ਉਹਨਾਂ ਨੇ ਕੁਝ ਨਾ ਕੁਝ ਆਪਣੇ ਵੱਲੋਂ ਜਵਾਬ ਜ਼ਰੂਰ ਦਿੱਤਾ। ਅਸਾਈਲਮ ਦੇ ਬਾਰੇ ਵੀ ਉਹਨਾਂ ਕਿਹਾ ਕਿ ਮਸਲਾ ਚੁੱਕਣਗੇ, ਲੇਕਿਨ ਸਿਰਫ ਮਸਲਾ ਚੁੱਕਣ ਨਾਲ ਨਹੀਂ ਗੱਲ ਬਣਨੀ, ਇਹਨੂੰ ਬੜੀ ਤਕੜੀ ਤਰੀਕੇ ਨਾਲ ਇਹ ਮਸਲਾ ਜਿਹੜਾ ਵਾ ਇਹ ਪਰਸਿਊ ਕਰਨਾ ਪੈਣਾ ਵਾ। ਇਸੇ ਤਰ੍ਹਾਂ ਹੀ ਬਿਲਕੁਲ ਠੀਕ ਤੁਸੀਂ ਕਿਹਾ ਕਿ ਜਿਹੜਾ ਬਾਪੂ ਸੂਰਜ ਸਿੰਘ ਖਾਲਸਾ ਵੱਲੋਂ ਹੜਤਾਲ ਆ, ਹੋ ਸਕਦਾ ਵਾ ਜੇ ਕਿਤੇ ਖੁਦਾ ਨਾ ਖਾਸਤਾ ਕਿਤੇ ਮਾੜਾ ਭਾਣਾ ਵਰਤ ਗਿਆ ਤਾਂ ਇਸ ਤੋਂ ਬਾਅਦ ਇੱਕ ਮੁਹਿੰਮ ਬਣ ਸਕਦੀ ਆ। ਸੋ ਇਸ ਕਰਕੇ ਸਰਕਾਰ ਨੂੰ ਇੱਕ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਵਾਕਈ ਜਿਹੜੇ 20-25 ਸਾਲ ਦੇ ਜੇਲ੍ਹਾਂ ਦੇ ਵਿੱਚ ਅੰਦਰ ਨਜ਼ਰਬੰਦ ਨੇ ਉਹਨਾਂ ਦੀ ਰਿਹਾਈ ਵਾਸਤੇ ਪੂਰੀ ਕੋਸ਼ਿਸ਼ ਕਰਨੀ ਚਾਹੀਦੀ, ਸਿਰਫ ਸਟੇਟਮੈਂਟਾਂ ਨਾਲ ਗੱਲ ਨਹੀਂ ਬਣਦੀ। ਬਹੁਤ ਬਹੁਤ ਧੰਨਵਾਦ ਸੁਰਿੰਦਰ ਸਿੰਘ ਜੀ, ਤੁਸੀਂ ਬੜੀ ਡਿਟੇਲ ਦੇ ਵਿੱਚ ਸਾਨੂੰ ਦੱਸਿਆ ਕਿ ਉੱਥੇ ਐਗਜੈਕਟਲੀ ਕੀ ਹੋਇਆ। ਮੈਂ ਸਿਰਫ ਬਰੀਫਲੀ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਜੇ ਹਾਲੀ ਤੁਸੀਂ ਪਹੁੰਚ ਜੇ ਕੀ ਤੁਸੀਂ ਇਸ ਜਿਹੜੇ ਵਾਰਤਾਲਾਪ ਉੱਥੇ ਹੋਏ ਉਹਦੇ ਨਾਲ ਸੈਟਿਸਫਾਈਡ ਸੀਗੇ? ਨਹੀਂ, ਕਿਉਂਕਿ ਦੇਖੋ ਇਹ 7 ਸਾਲ ਤੇ ਇੱਥੇ ਵੜੇ ਨਹੀਂ ਹੈਗੇ, ਹੁਣ 17 ਦੀਆਂ ਇਲੈਕਸ਼ਨਾਂ ਆ ਰਹੀਆਂ ਤੇ ਹੁਣ ਆ ਕੇ ਪ੍ਰੋਗਰੈਸ ਦੱਸ ਰਹੇ ਆ ਪੰਜਾਬ ਦੀ ਜੀ। ਇਹਨਾਂ ਨੂੰ ਅਸਲ 'ਚ ਹਰ ਸਾਲ ਜਿਹੜਾ ਹੈ ਉਹ ਦੱਸਣਾ ਚਾਹੀਦਾ ਕੀ ਕੀਤਾ ਹੈ ਔਰ ਜਿਹੜੇ ਵਾਅਦੇ ਕਰਕੇ ਜਾਂਦੇ ਆ ਉਹਨਾਂ ਦਾ ਜਵਾਬ ਦੇਣਾ ਚਾਹੀਦਾ। ਬਿਲਕੁਲ ਬਿਲਕੁਲ, ਇੱਕ ਤੇ ਹਰ ਸਾਲ ਵਿਜ਼ਿਟ ਕਰਨੀ ਚਾਹੀਦੀ ਆ, ਇੱਕ ਜੋ ਵਾਅਦੇ ਕੀਤੇ ਆ ਉਹਨਾਂ ਦੀ ਆਫਟਰ ਐਕਸ਼ਨ ਰਿਪੋਰਟ ਜਿਹੜੀ ਆ ਜ਼ਰੂਰ ਦੇਣੀ ਚਾਹੀਦੀ। ਮਾਫ਼ ਕਰਨਾ ਮੈਂ ਤੁਹਾਨੂੰ ਵਿੱਚ ਕੱਟ ਰਿਹਾ ਕਿਉਂਕਿ ਸਮਾਂ ਬੜਾ ਥੋੜ੍ਹਾ ਵਾ, ਮੈਂ ਇੱਕ ਹੋਰ ਕਾਲ ਲੈ ਕੇ ਫਿਰ ਸਾਨੂੰ ਇਸ ਪ੍ਰੋਗਰਾਮ ਦੀ ਸਮਾਪਤੀ ਕਰਨੀ ਪੈਣੀ। ਹੈਲੋ, ਹੈਲੋ ਅੰਕਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਅੰਕਲ ਜੀ, ਮੈਂ 3-4 ਗੱਲਾਂ ਕਰੂੰਗੀ। ਓਕੇ, ਕੌਣ ਬੋਲ ਰਿਹਾ ਜੀ? ਮੈਂ ਸੁਖਪ੍ਰੀਤ ਬੋਲਦੀ ਹਾਂ ਸੈਕਰਾਮੈਂਟੋ ਤੋਂ। ਰਾਈਟ, ਹਾਂਜੀ ਸੁਖਪ੍ਰੀਤ, ਥੋੜ੍ਹਾ ਜਿਹਾ ਬਰੀਫਲੀ ਕਰਨਾ ਪੈਣਾ, ਬਹੁਤ ਸਮਾਂ ਆਪਣੇ ਕੋਲ ਬਹੁਤਾ ਨਹੀਂ ਹੈਗਾ। ਹਾਂਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ? ਅਸੀਂ ਗੱਲ ਹੀ ਕਰ ਰਹੇ ਸੀ ਵੀ ਅੱਜ ਸ਼ਾਇਦ ਲੇਡੀ ਦੀ ਕਿਸੇ ਦੀ ਕਾਲ ਨਹੀਂ ਆਈ। ਹਾਂਜੀ ਹਾਂਜੀ, ਅਸੀਂ ਜਿੱਦਾਂ ਇਹਨਾਂ ਨੂੰ ਮਤਲਬ ਕਿ ਇੱਥੇ ਆਉਣ ਦਾ ਬਹੁਤ ਸਾਰੇ ਦੇ ਸਾਰੇ ਮੈਂਬਰ ਆਏ ਅੰਕਲ, ਇਹਨਾਂ ਨੂੰ ਇੱਥੇ ਆਉਣ ਦਾ ਬਿਲਕੁਲ ਕੋਈ ਵੀ ਫਾਇਦਾ ਨਹੀਂ ਹੋਣਾ ਹੈਗਾ, ਕਿਉਂਕਿ ਜਿੰਨਾ ਵੀ ਫੋਰਨ ਵਾ ਸਾਰੇ ਆਮ ਪਾਰਟੀ ਦੇ ਨਾਲ ਆ, ਉਹਨਾਂ ਦੇ ਕੰਮਾਂ ਦੇ ਨਾਲ ਵਾ। ਦੂਜੀ ਗੱਲ ਇਹ ਆ, ਜਿਹੜੇ ਸਿੰਘ ਜੇਲ੍ਹਾਂ ਵਿੱਚ ਨਜਾਇਜ਼ ਬੈਠੇ ਉਹਨਾਂ ਨੂੰ ਕੱਢੂਗੀ ਤਾਂ ਆਮ ਪਾਰਟੀ ਕੱਢੂਗੀ, ਇਹਨਾਂ ਨੇ ਕੁਛ ਨਹੀਂ ਕਰਨਾ। ਬਾਕੀ ਅੰਕਲ ਜੀ, ਗੱਲ ਇਹ ਆ ਕਿ ਇਹਨਾਂ ਦੀ ਜਿਹੜੀ ਸਿਫਤ ਵਾ ਨਾ ਉਹ ਤਾਂ ਇਹਨਾਂ ਵਰਗੇ ਠੇਠਰ ਜਾਂ ਝੂਠਾ ਬੰਦਾ ਹੀ ਕਰੂਗਾ, ਜਿਹੜਾ ਅਣਖ ਵਾਲਾ ਬੰਦਾ ਅਕਾਲੀਆਂ ਦੀ ਇਹਨਾਂ ਦੀ ਸਿਫਤ ਨਹੀਂ ਕਰ ਸਕਦਾ, ਕਿਉਂਕਿ ਇਹਨਾਂ ਨੂੰ ਅਕਾਲੀ ਕਹਿੰਦੇ ਨੂੰ ਸ਼ਰਮ ਆਉਣ ਲੱਗ ਗਈ ਹੁਣ ਤਾਂ, ਇਹ ਇਸ ਲਈ ਅਕਾਲੀ ਨਹੀਂ ਰਹੇ।
ਬਾਕੀ ਕਹਿੰਦੇ ਇੱਥੇ ਸੜਕਾਂ ਬਣਨ ਲੱਗ ਗਈਆਂ, ਸੜਕਾਂ ਕਿਹਨਾਂ ਨੂੰ ਲੱਕ ਪਾ ਕੇ ਬਣਾਉਣੀਆਂ ਤੇ ਤੇਲ ਪਾ ਕੇ ਬਣਾ ਦੇਣੀਆਂ ਕਾਲਾ। ਬੇਮਿਹਰਬਾਨੀ ਸੁਖਪ੍ਰੀਤ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਹਾਡੇ ਕਾਲ ਦੀ ਇੰਤਜ਼ਾਰ ਰਹੂਗੀ, ਕਿਉਂਕਿ ਹੁਣ ਸਮਾਂ ਖਤਮ ਹੋਣ ਜਾ ਰਿਹਾ ਅੱਜ ਇੰਨਾ ਹੀ, ਹੁਣ ਆਪਾਂ ਕੱਲ੍ਹ ਮਿਲਾਂਗੇ। ਮੈਨੂੰ ਦਿਓ ਇਜਾਜ਼ਤ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।